महाराज कहते बड़ी पुरानी गल है, एक बारी जमा ने प्रण कर लिया, धर्मराज ने जमदूत ने जिहड़ा साध संगत जी मौत दा फरिश्ता है, जो कोई पुराणी चढ़ाई करता लोग कहते हैं भी दो जमदूत आते ने उहदी आत्मा नूं लै जांदे ने, जे वह चंगा होवे उहनूं स्वर्गां विच, माड़ा होवे ते उहनूं नरकां च भेज देंदे ने, जां उहदे जिहो जिहे कर्म हुंदे ने उहदे मुताबक उहनूं अगला जन्म दे देंदे ने। कहिंदे उह जिहड़े जमदूत ने ना उह सारिआं नूं मारदे ने, देवतिआं नूं वी उही मारदे ने। जमदूतां तों तां देवते वी डरदे आ, आखो सतनाम श्री वाह, पुराणी मात्र की तो क्या मजाल। कहते एक बारी जम ने प्रण कर लिया, वर्त रख लिया, हिंसा मैं ना करो किस केरी। जम ने की प्रण किया, कहते अज तो बाद मैं किसी नू मारांगा नहीं, किसी की हत्या नहीं करांगा, अज तो बाद मैं बन गया वैष्णो, मैं नहीं किसी नू मारना, मैं नहीं किसी नू खत्म करना। एदा उन्हें अपने आप नू अहिंसक, भाव हिंसा नहीं करनी, किसी का कतल नहीं करना, किसी की जान नहीं लैनी, किसी का किसी नू खत्म नहीं करना, ऐसा प्रण कर लिया। हुण जम तां यह प्रण करके तप करन चला गया जंगल विच कि मैं तां भगती करनी अजे सवा महीना जां सवा साल जां बारह साल, कोई उन्हें वर्त रख लिया, टाइम बन लिया, इन्ना चिर मैं नहीं कोई किसी जीव नू मारना। ते जम जदों चला गया छुट्टी ते, ते इधर की होया, जीव वधने शुरू हो गए, जम्मण वाले तो जम्मी जाते, मरदा कोई है नहीं। ये संसार की खेड वाहगुरु ने बनाई है, एक आवै एक जाहे उठ, एक आउंदे ने एक चले जाते ने, पर जे आई जान जावे कोई है ही ना। गुरद्वारे साहबां विच सरावां बनी होंदियां साध संगत जी, अमृतसर चले जाओ, तरन तारण जिथे मर्जी, उत्थे लिखा हुंदा भी यात्रु तीन दिन तो ज़्यादा नहीं ठहर सकता। जे कोई मूर्ख बंदा कहे भी गुरद्वारा है तीन दिन तो ज़्यादा क्यों नहीं ठहर सकते जी, असीं तो इत्थे रहांगे, तो उहनूं समझाणा पैंदा भी भरावा कल्ला तू ही नहीं आउणा, इत्थे होरां ने भी आउणा, जे तू ही इत्थे डेरा पा के बैठा रहा तो कल नूं कोई होर यात्रु आवे उहनूं किहड़ा कमरा देंगे। एक आ रहा एक जा रहा तो ठीक है, संसार की खेड भी इस तरह ही है। जे इत्थे सारे आई जान, जन्म हुंदा रहे, मरे कोई है ही ना, धरती ते थां ही खाली ना होवे, तो परमेश्वर ने यह विध बनाई हुई सी, जम दी ड्यूटी लाई हुई सी भी जदों किसी की उम्र पूरी होवे, सवास पूरे होण, तू अपना काम कर दिया कर। पर हुण जम छुट्टी चला गया, कहिंदा मैं तां भी इन्ने साल भजन करना, मैं हुण किसी नू मारना नहीं। तो जदों जम छुट्टी ते चला गया तो मारन वाला महकमा बंद हो गया, जीव ही जीव हो गए, हजारा ही बंदे लखा ही जेडे मरन वाले सी वो आराम नाल फिरन लग पे। भयो दूर डर काल कराला, काल दा डर ही खत्म हो गया, मौत दा डर ही खत्म हो गया। एक एक कै परिवार कदेरो, एक एक बंदे दे सत सत न्याणे हुंदे सी, अगो सत्तां सत्तां दे होर हो गए, टब्बरां दे टब्बर वध गए, पड़दादा भी बैठा ते पड़दादे दा दादा भी बैठा, ते अगे जम्मण वाले जम्मी जांदे, मरन वाला मरदा कोई नहीं। निपजी संतत अगहो अगेरो, अगे दी अगे पुत्र होए पोतरे गां पड़पोतरे गां, पड़पोतरियां दे भी पोतरे जम पे, ते बुढ़े बैठे आ मंजे दे आराम नाल बेफिक्र हो के भी असीं किहड़ा मरना हुण, जम ते छुट्टी ते चला गया, हुण आपां नूं कोई नहीं खतरा, कहिंदे हांजी। धरती ते भीड़ हो गई, इन्नी भीड़ हो गई भी कीड़िया तरह बंदे फिरदे, थां थां ते स्त्री पुरश पशु पंछी सारे ही बच, कल्ले बंदे थोड़ा, बाकी जा जूना भी वह भी नहीं मरदियां, वह भी उस तरह फिरी जांदियां हन। कहते जमी जाते 84 लाख जूना दे जीव, मौत किसे दी नहीं हुंदी, जिथे किथे पिंडां शहरां विच थां थां ते जीव ही जीव हो गए, लोग ही लोग हो गए, घर भर गए, गलियां बाजारां विच लंघण नूं थां नहीं लभदी, इन्ने जान बंदे हन, इन्ने जानवर हन, इन्ने मझां गावां, मरदा कोई नहीं, जमी जांदे हन। सुख ते हरखत नहीं तरसे हैं,
ਤੇ ਡਰ ਕੋਈ ਨਹੀਂ, ਮੌਤ ਦਾ ਹੁਣ ਰਿਹਾ ਮਰਦਾ ਹੀ ਨਹੀਂ ਹੋਈ, ਮੌਤ ਆਉਂਦੀ ਨਹੀਂ। ਕਹਿੰਦੇ ਸਾਰੇ ਖੁਸ਼ ਹਨ ਵੀ ਚਲੋ ਹੁਣ ਆਪਾਂ ਨੂੰ ਕੋਈ, ਆਪਾਂ ਸਦਾ ਹੀ ਇੱਥੇ ਰਵਾਂਗੇ, ਮੌਜ ਨਾਲ ਰਵਾਂਗੇ। ਦੇਵ ਕਰਮ ਜੇ ਬੇਦਮ ਵਰਨੇ, ਹੁਣ ਜਦੋਂ ਮੌਤ ਦਾ ਡਰ ਚਲਾ ਗਿਆ, ਰੱਬ ਦਾ ਡਰ ਵੀ ਚਲਾ ਗਿਆ। ਰੱਬ ਦਾ ਡਰ ਤੇ ਤਾਂ ਹੀ ਸੀ ਜੇ ਮੌਤ ਦਾ ਡਰ ਸੀ ਤੇ। ਜਿਹੜੇ ਮਹਾਂਪੁਰਸ਼ਾਂ ਨੇ, ਰਿਸ਼ੀਆਂ ਮੁਨੀਆਂ ਸਾਧੂ ਸੰਤਾਂ ਨੇ ਦੱਸਿਆ ਸੀ, ਪੂਜਾ ਕਰਨੀ, ਪਾਠ ਕਰਨਾ, ਨਿਤਨੇਮ ਕਰਨਾ, ਗੁਰਦੁਆਰੇ ਮੰਦਰ ਜਾਣਾ, ਕਥਾ ਕੀਰਤਨ ਸੁਣਨਾ, ਦਾਨ ਪੁੰਨ ਕਰਨਾ, ਜੱਗ ਕਰਨਾ, ਹਵਨ ਕਰਨਾ, ਚੰਗੇ ਕੰਮ ਜਿਹੜੇ ਦੱਸੇ ਸੀ ਰਹਿਤ ਮਰਿਆਦਾ ਸੰਤਾਂ ਮਹਾਂਪੁਰਸ਼ਾਂ ਨੇ ਦੱਸੀ ਸੀ ਵੀ ਆਹ ਰੱਖਣੀ ਹੈ, ਉਹ ਛੱਡ ਦਿੱਤੀ ਲੋਕਾਂ ਨੇ। ਮਰਨਾ ਹੀ ਨਹੀਂ ਤੇ ਹੁਣ ਧਰਮ ਦੀ ਕੀ ਲੋੜ ਹੈ? ਕਹਿੰਦੇ ਹੁਣ ਮੌਜਾਂ ਕਰੋ, ਖਾਓ ਪੀਓ, ਭੰਗੜੇ ਪਾਓ, ਸ਼ਰਾਬਾਂ ਪੀਓ, ਜੂਆ ਖੇਡੋ, ਜੋ ਭੈੜੇ ਕੰਮ ਕਰੋ, ਹੁਣ ਕੋਈ ਖਤਰਾ ਨਹੀਂ। ਹੁਣ ਆਪਾਂ ਨੂੰ ਮੌਤ ਦਾ ਹੀ ਡਰ ਨਹੀਂ, ਹੁਣ ਆਪਾਂ ਨੂੰ ਰੱਬ ਦੀ ਵੀ ਕੋਈ ਲੋੜ ਨਹੀਂ। ਇੱਦਾਂ ਲੋਕ ਜਿਹੜੇ ਨੇ ਭੈੜੇ ਕੰਮ ਕਰਨ ਲੱਗ ਪਏ, ਬੁਰੇ ਕਰਮ ਕਰਨ ਲੱਗ ਪਏ। ਜੱਗੇ ਦਾਨ ਸਤ ਸਿਮਰਨ ਕਰਨੇ, ਜੱਗ ਕਰਨਾ, ਦਾਨ ਕਰਨਾ, ਵੇਦ ਸ਼ਾਸਤਰਾਂ ਦਾ ਪੂਜਾ ਪਾਠ ਕਰਨਾ, ਹਵਨ ਕਰਨਾ, ਜੋ ਵੀ ਧਰਮ ਕਰਮ ਸੀ ਨਾ ਸਾਹਿਬ ਮਹਾਂਪੁਰਸ਼ਾਂ ਨੇ ਸਾਧੂਆਂ ਨੇ ਦੱਸੇ ਹੋਏ, ਉਹ ਲੋਕਾਂ ਨੇ ਛੱਡ ਦਿੱਤੇ ਤੇ ਬਸ ਆਪ ਮੁਹਾਰੇ ਹੋ ਗਏ, ਬੇਨਿਯਮੇ ਹੋ ਗਏ ਲੋਕ। ਸੋ ਸਭ ਛੋਰ ਭ੍ਰਸ਼ਟ ਹੋਏ ਗਏ, ਧਰਮ ਕਰਮ ਛੱਡ ਦਿੱਤਾ, ਸਾਰੇ ਭ੍ਰਸ਼ਟ ਹੋ ਗਏ, ਮਰਿਆਦਾ ਤੋਂ ਰਹਿਤ ਹੋ ਗਏ, ਬਿਨਾ ਮਰਨ ਹੰਕਾਰੀ ਪਏ। ਮੌਤ ਦਾ ਡਰ ਖਤਮ ਹੋਇਆ ਤੇ ਹੰਕਾਰ ਹੋ ਗਿਆ ਵੀ ਲੈ ਹੁਣ ਸਾਨੂੰ ਕੌਣ ਮਾਰ ਸਕਦਾ, ਜਮ ਤੇ ਛੁੱਟੀ ਤੇ ਚਲਾ ਗਿਆ, ਹੁਣ ਸਾਨੂੰ ਨਹੀਂ ਕੋਈ ਖਤਰਾ, ਹੁਣ ਆਪਾਂ ਮੌਜ ਲਈਏ, ਜੋ ਮਰਜ਼ੀ ਕਰੀਏ, ਹੁਣ ਆਪਾਂ ਇੱਥੇ ਹੀ ਰਹਿਣਾ ਹੈ। ਸਮਤਾ ਲੱਗੇ ਸੁਰਨ ਕੀ ਕਰਨੇ, ਉਹ ਫਿਰ ਦੇਵਤਿਆਂ ਦੀ ਬਰਾਬਰੀ ਕਰਨ ਲੱਗ ਪਏ, ਕਹਿੰਦੇ ਲੈ ਦੇਵਤਿਆਂ ਦੀ ਹੁਣ ਕੀ ਲੋੜ ਹੈ ਆਪਾਂ ਨੂੰ। ਜਦੋਂ ਮੌਤ ਦਾ ਡਰ ਸੀ ਉਦੋਂ ਦੇਵਤਿਆਂ ਦਾ ਵੀ ਸਤਿਕਾਰ ਕਰਦੇ ਸੀ, ਉਦੋਂ ਰੱਬ ਦਾ ਵੀ ਡਰ ਰੱਖਦੇ ਸੀ, ਧਰਮ ਕਰਮ ਵੀ ਕਰਦੇ ਸੀ, ਪੂਜਾ ਪਾਠ ਵੀ ਕਰਦੇ ਸੀ, ਡਰਦੇ ਸੀ ਨਾ। ਜਦੋਂ ਡਰ ਲੈ ਗਿਆ ਮੌਤ ਦਾ, ਫਿਰ ਧਰਮ ਕਰਮ, ਨਿਤਨੇਮ, ਪੂਜਾ ਪਾਠ ਸਭ ਬੰਦ ਹੋ ਗਿਆ, ਫਿਰ ਤਾਂ ਖਾਣਾ ਪੀਣਾ ਖੁੱਲ੍ਹਾ ਹੋ ਗਿਆ, ਫਿਰ ਤਾਂ ਭੈੜੇ ਕਰਮਾਂ 'ਚ ਹੀ ਲੱਗ ਗਏ, ਬੁਰੇ ਕਰਮਾਂ 'ਚ ਹੀ ਲੱਗ ਗਏ। ਕਹਿੰਦੇ ਅਸੀਂ ਦੇਵਤਿਆਂ ਵਰਗੇ ਹੀ ਹਾਂ, ਕਿਉਂਕਿ ਦੇਵਤਿਆਂ ਨੂੰ ਵੀ ਅਮਰ ਕਹਿੰਦੇ ਨੇ, ਅਸੀਂ ਵੀ ਅਮਰ ਹੋ ਗਏ ਹਾਂ। ਦੇਵਤਿਆਂ ਨੂੰ ਅਮਰ ਕਹਿੰਦੇ ਨੇ, ਯਾਨੀ ਦੇਵਤੇ ਮਰਦੇ ਨਹੀਂ। ਕਹਿੰਦੇ ਦੇਵਤੇ ਨਹੀਂ ਮਰਦੇ ਸੀ, ਉਹ ਤਾਂ ਪਿਛਲੀ ਗੱਲ ਹੈ, ਹੁਣ ਤਾਂ ਅਸੀਂ ਵੀ ਨਹੀਂ ਮਰਦੇ। ਕਹਿੰਦੇ ਹੁਣ ਸਾਨੂੰ ਕੀ ਡਰ ਹੈ? ਕਹਿੰਦੇ ਦੇਵਤਿਆਂ ਨੂੰ ਐਵੇਂ ਪੂਜੀ ਜਾਈਏ, ਦੇਵਤਿਆਂ ਦੇ ਬਰਾਬਰ ਆ ਅਸੀਂ, ਜੇ ਪੂਜਾ ਤਾਂ ਆਪਣੇ ਤੋਂ ਵੱਡੇ ਦੀ ਕਰੀ ਦੀ ਹੈ, ਜੇ ਆਪਾਂ ਉਹਦੇ ਬਰਾਬਰ ਹੋ ਗਏ ਹਾਂ, ਫਿਰ ਉਹਦੀ ਪੂਜਾ ਕੀ ਕਰਨ ਦੀ ਲੋੜ ਹੈ? ਇਸ ਤਰ੍ਹਾਂ ਸਾਧ ਸੰਗਤ ਜੀ, ਇਹ ਜਿਹੜੇ ਸਨ ਲੋਕ ਨਾਸਤਕ ਹੋ ਗਏ, ਪੂਜਾ ਪਾਠ ਕਰਨਾ ਛੱਡ ਦਿੱਤਾ, ਨਿਤਨੇਮ ਛੱਡ ਦਿੱਤਾ, ਗੁਰਦੁਆਰੇ ਮੰਦਰ ਜਾਣਾ ਛੱਡ ਦਿੱਤਾ, ਰਿਸ਼ੀਆਂ ਮੁਨੀਆਂ ਦਾ ਸਤਿਕਾਰ ਕਰਨਾ ਛੱਡ ਦਿੱਤਾ, ਸਾਰੇ ਕਰਮ ਧਰਮ ਛੱਡ ਦਿੱਤੇ। ਤਬ ਹੈ ਦੇਵਤਾ ਮਿਲ ਕਰ ਸਾਰੇ, ਹੁਣ ਦੇਵਤਿਆਂ ਨੇ ਦੇਖਿਆ ਵੀ ਅੱਗੇ ਤਾਂ ਸਾਡੀ ਪੂਜਾ ਕਰਦੇ ਸੀ, ਸਾਡਾ ਸਤਿਕਾਰ ਕਰਦੇ ਸੀ, ਸਾਡੇ ਮੰਦਰ ਬਣਾਏ ਸੀ ਪਿੰਡਾਂ ਜਿਨ੍ਹਾਂ ਨੇ, ਅਤੇ ਜਾ ਕੇ ਮੱਥੇ ਟੇਕਦੇ ਸੀ, ਬਲੀਆਂ ਦਿੰਦੇ ਸੀ, ਹੁਣ ਇਹ ਸਾਡਾ ਸਾਰਾ ਹੀ ਸਤਿਕਾਰ ਮਾਣ ਛੱਡ ਗਏ ਹਨ। ਕਮਲਾਸਨ ਕੇ ਪਾਸ ਪੁਕਾਰੇ, 33 ਕਰੋੜ ਦੇਵਤਿਆਂ ਨੇ ਮੀਟਿੰਗ ਸੱਦੀ ਕਿ ਹੁਣ ਕੁਛ ਕਰੀਏ, ਨਹੀਂ ਤਾਂ ਸਾਡੀ ਪੂਜਾ ਬੰਦ ਹੋ ਜਾਣੀ ਹੈ। ਸਾਰੇ ਦੇਵਤੇ ਬ੍ਰਹਮਾ ਜੀ ਦੇ ਕੋਲ ਗਏ ਹਨ। ਹੇ ਪ੍ਰਭ ਸਭ ਤੁਮ ਸ੍ਰੇਸ਼ਟ ਬਣਾਈ, ਦੇਵਤਿਆਂ ਨੇ ਬ੍ਰਹਮਾ ਜੀ ਨੂੰ ਬੇਨਤੀ ਕੀਤੀ, ਹੇ ਪ੍ਰਭੂ ਤੁਸੀਂ ਦੁਨੀਆਂ ਨੂੰ ਬਣਾਉਣ ਵਾਲੇ ਹੋ, ਰਚੇਤਾ ਹੋ ਸੰਸਾਰ ਦੇ, ਤੁਸੀਂ ਇਹਨਾਂ ਲੋਕਾਂ ਨੂੰ ਵੀ ਪੈਦਾ ਕੀਤਾ ਹੈ, ਸਾਨੂੰ ਵੀ ਪੈਦਾ ਕੀਤਾ ਹੈ, ਦੈਂਤਾਂ ਨੂੰ ਵੀ ਪੈਦਾ ਕੀਤਾ ਹੈ, ਤੁਸੀਂ ਪਿਤਾਮਾ ਹੋ, ਸਾਰਿਆਂ ਦੇ ਪਿਤਾ ਹੋ, ਨਿਜ ਨਿਜ ਕਾਰਜ ਸਰਬ ਲਗਾਈ, ਤੇ ਸਾਰਿਆਂ ਦੀ ਆਪਣੀ ਆਪਣੀ ਡਿਊਟੀ ਵੀ ਲਾਈ ਹੈ, ਆਪਣੀ ਆਪਣੀ ਡਿਊਟੀ ਤੇ ਦੇਵਤੇ ਵੀ ਕਾਇਮ ਹਨ, ਦੈਂਤ ਵੀ ਕਾਇਮ ਹਨ, ਤੇ ਮਨੁੱਖ ਵੀ ਕਾਇਮ ਹਨ, ਤਾਂ ਹੀ ਕੰਮ ਚੱਲਦਾ। ਜੇ ਆਪਣੀ ਡਿਊਟੀ 'ਤੇ ਕੋਈ ਨਾ ਜਾਵੇ, ਉਹ ਡਿਊਟੀ 'ਚ ਕੁਰਸੀ ਖਾਲੀ ਹੋ ਜਾਵੇ, ਤਾਂ ਉਹ ਕੰਮ ਸਾਰਾ ਰੁਕ ਜਾਂਦਾ। ਸੋ ਇਹ ਸਾਡੀ ਡਿਊਟੀ ਜਿਹੜੀ ਦੇਵਤਿਆਂ ਦੀ ਹੈ, ਸੂਰਜ ਦੀ ਡਿਊਟੀ, ਲੋਕਾਂ ਨੂੰ ਰੋਜ਼ ਟਾਈਮ ਸਿਰ ਚੜ੍ਹਦਾ ਪ੍ਰਕਾਸ਼ ਦਿੰਦਾ, ਪਾਣੀ ਜਿਹੜਾ ਉਹ ਸਾਨੂੰ ਜੀਵਨ ਦਿੰਦਾ, ਹਵਾ ਆਕਸੀਜਨ ਦਿੰਦੀ ਹੈ, ਅੰਨ ਦੇਵਤਾ ਸਾਰਿਆਂ ਦਾ ਪੇਟ ਭਰਦਾ, ਧਰਤੀ ਮਾਤਾ ਸਾਰਿਆਂ ਨੂੰ ਚੁੱਕ ਕੇ ਰੱਖਦੀ ਹੈ, ਇਹ ਸਾਰੇ ਦੇਵਤੇ ਆਪਣੀ ਆਪਣੀ ਡਿਊਟੀ ਕਰ ਰਹੇ ਨੇ, ਅਤੇ ਮਨੁੱਖਾਂ ਦੀ ਵੀ ਡਿਊਟੀ ਹੈ ਵੀ ਦੇਵਤਿਆਂ ਦੀ ਪੂਜਾ ਕਰਨ।
ਮੰਦਰ ਜਾਣ, ਗੁਰਦੁਆਰੇ ਜਾਣ, ਉਹਨਾਂ ਦੇਵਤਿਆਂ ਦਾ ਸਤਿਕਾਰ ਕਰਨ, ਤਾਂ ਹੀ ਉਹ ਡਿਊਟੀ ਕਰਨਗੇ ਨਾ। ਜੇ ਕਿਸੇ ਬਾਪੂ ਨੂੰ ਬਾਪੂ ਹੀ ਨਹੀਂ ਕਹਿਣਾ ਤਾਂ ਫਿਰ ਬਾਪੂ ਕਹੇਗਾ ਚੰਗਾ ਮੈਂ ਤੈਨੂੰ ਹੀ ਬੇਦਖਲ ਕਰ ਦਿੰਦਾ, ਇੱਦਾਂ ਹੀ ਹੁੰਦਾ। ਅਤੇ ਦੇਵਤੇ ਕਹਿੰਦੇ ਸਾਡੀ ਤਾਂ ਹੁਣ ਪੂਜਾ ਬੰਦ ਹੋ ਗਈ ਮਹਾਰਾਜ। ਹਾਂਜੀ, ਜਿਵੇਂ ਦਿਸ਼ਾ ਪਾਲਾਂ ਨੇ, ਦਿੱਗ ਪਾਲਾਂ ਨੇ, ਸਾਧ ਸੰਗਤ ਜੀ ਅੱਠ ਦਿਸ਼ਾਵਾਂ ਨੇ ਅਤੇ ਅੱਠ ਹੀ ਉਹਨਾਂ ਦੇ ਦਿੱਗ ਪਾਲ ਮੰਨੇ ਗਏ ਨੇ। ਉਹ ਜਿਹੜੇ ਦਿੱਗ ਪਾਲ ਨੇ ਉਹ ਦੇਵਤਿਆਂ ਨੂੰ ਆਗਿਆ ਦਿੰਦੇ ਨੇ ਵੀ ਤੁਸੀਂ ਆਹ ਕੰਮ ਕਰੋ, ਤੁਸੀਂ ਆਹ ਕੰਮ ਕਰੋ, ਫਿਰ ਦੇਵਤੇ ਉਹਨਾਂ ਦੀ ਆਗਿਆ ਅਨੁਸਾਰ ਕੰਮ ਕਰਦੇ ਨੇ। ਸੋ ਜਿਹੜੇ ਪੂਰਬ ਦੇ ਦੇਵਤੇ ਨੇ, ਪੱਛਮ ਦੇ ਦੇਵਤੇ ਨੇ, ਈਸਟ ਦੇ, ਵੈਸਟ ਦੇ, ਨੌਰਥ ਦੇ, ਸਾਊਥ ਦੇ, ਉਹ ਸਾਰੇ ਦੇਵਤੇ ਜਿਹੜੇ ਨੇ ਉਹਨਾਂ ਦੀਆਂ ਆਗਿਆ ਦੇ ਮੁਤਾਬਕ ਇਹ ਅੱਗੋਂ ਦੇਵਤੇ ਕੰਮ ਕਰਦੇ ਨੇ। ਦੇਵਤੇ ਕਹਿੰਦੇ ਜਿਵੇਂ ਸਾਨੂੰ ਦਿਸ਼ਾ ਪਾਲਾਂ ਦੀ ਆਗਿਆ ਹੁੰਦੀ ਹੈ, ਦਿੱਗ ਪਾਲਾਂ ਦੀ ਆਗਿਆ ਅਨੁਸਾਰ ਅਸੀਂ ਆਪਣੀ ਆਪਣੀ ਡਿਊਟੀ ਕਰਦੇ ਹਾਂ। ਸਾਡੇ ਵੀ ਕਰਮ ਨੇ ਤਪੱਸਿਆ, ਦੇਵਤਿਆਂ ਦਾ ਸਾਧ ਸੰਗਤ ਜੀ ਮੁੱਖ ਕਰਮ ਹੈ ਤਪੱਸਿਆ। ਤਪ ਤੋਂ ਬਿਨਾਂ ਕੋਈ ਪ੍ਰਾਪਤੀ ਨਹੀਂ ਹੁੰਦੀ। ਇਹ ਠੀਕ ਹੈ ਵੀ ਕਈ ਪ੍ਰਕਾਰ ਦਾ ਤਪ ਹੈ, ਤਾਮਸੀ ਤਪ ਹੈ, ਰਾਜਸੀ ਤਪ ਹੈ, ਸਾਂਤਕੀ ਤਪ ਹੈ। ਗੁਰੂ ਘਰ ਦੇ ਵਿੱਚ ਸਭ ਤੋਂ ਵੱਡਾ ਤਪ ਗੁਰੂ ਦੀ ਸੇਵਾ ਦਾ ਤਪ ਹੈ। ਗੁਰ ਸੇਵਾ ਤਪਾਂ ਸਿਰ ਤਪ ਸਾਰ, ਆਪਣੇ ਆਪਣੇ ਹਿਸਾਬ ਨਾਲ ਸਾਧੂ ਮਹਾਤਮਾ ਨੇ ਤਪੱਸਿਆ ਦੇ ਪ੍ਰਕਾਰ ਦੱਸੇ ਹੋਏ ਨੇ। ਹਾਂਜੀ, ਦੇਖਤੇ ਉਪਜੀ ਦਇਆ ਤੁਮਾਰੇ। ਮਹਾਰਾਜ ਸਾਨੂੰ ਡਿਊਟੀ ਐਵੇਂ ਨਹੀਂ ਮਿਲੀ, ਸਾਡੀ ਤਪੱਸਿਆ ਵੇਖ ਕੇ ਤੁਸੀਂ ਦਿੱਤੀ ਹੈ। ਪਹਿਲਾਂ ਦੇਵਤੇ ਤਪ ਕਰਦੇ, ਸੂਰਜ ਨੇ ਵੀ ਸਾਧ ਸੰਗਤ ਜੀ ਕਰੋੜਾਂ ਯੁੱਗ ਤਪ ਕੀਤਾ ਹੈ ਤਾਂ ਇੰਨਾ ਚਮਕਦਾ ਹੈ, ਧਰਤੀ ਨੇ ਵੀ ਤਪ ਕੀਤਾ ਤਾਂ ਇੰਨਾ ਭਾਰ ਚੁੱਕਦੀ ਹੈ। ਇਸੇ ਤਰ੍ਹਾਂ ਪਾਣ ਪਾਉਣ ਪਾਣੀ ਜਿੰਨੇ ਵੀ ਦੇਵਤੇ ਨੇ ਇਹਨਾਂ ਨੇ ਪਹਿਲਾਂ ਤਪੱਸਿਆ ਕੀਤੀ ਹੈ, ਤਪ ਕਰਕੇ ਇੱਥੇ ਪਹੁੰਚੇ ਹਨ। ਆਪਣੀ ਸੇਵਾ ਜਾਨ ਵਿਸਾਲਾ, ਤੇ ਤੁਸੀਂ ਮਹਾਰਾਜ ਸਾਡੀ ਸੇਵਾ ਵੇਖ ਕੇ, ਸਾਡੀ ਤਪੱਸਿਆ ਵੇਖ ਕੇ, ਜੋ ਅਸੀਂ ਤੁਹਾਡੀ ਸੇਵਾ ਕੀਤੀ ਹੈ, ਸਾਨੂੰ ਆਪਣੇ ਸੇਵਕ ਜਾਣ ਕੇ ਹਮਕੋ ਬਖਸ਼ਿਸ਼ ਕਰੀ ਕਿਰਪਾਲਾ, ਸਾਨੂੰ ਬਖਸ਼ਿਸ਼ ਕੀਤੀ ਹੈ ਪਰਮੇਸ਼ਰ ਨੇ, ਸ਼ਕਤੀਆਂ ਦਿੱਤੀਆਂ ਨੇ, ਅਸੀਂ ਆਪਣੇ ਆਪ ਨਹੀਂ ਦੇਵਤੇ ਬਣੇ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ, ਇਹ ਲੂਣ ਵੀ ਦੇਵਤਾ ਹੈ, ਲੂਣ ਜਿਹੜਾ ਹੈ ਇਹ ਵੀ ਦੇਵਤਾ ਹੈ। ਨਾ ਹੋਵੇ ਸਾਧ ਸੰਗਤ ਜੀ ਤਾਂ ਰੋਟੀ ਬੇਸਵਾਦੀ ਲੱਗੇਗੀ। ਘਰ ਦੇ ਵਿੱਚ ਭਾਵੇਂ 36 ਪ੍ਰਕਾਰ ਦੇ ਪਦਾਰਥ ਹੋਣ, ਲੂਣ ਤੋਂ ਬਿਨਾਂ ਬੇਸਵਾਦੇ ਹੁੰਦੇ। ਇਹ ਸਾਰੀਆਂ ਸ਼ਕਤੀਆਂ ਹਨ। ਇਹ ਜਿਹੜੀ ਸ਼ਕਤੀਆਂ ਕਿੱਥੋਂ ਆਈਆਂ? ਵਾਹਿਗੁਰੂ ਦੇ ਵਿੱਚੋਂ ਹੀ ਆਈਆਂ, ਪਰਮੇਸ਼ਰ ਨੇ ਦਿੱਤੀਆਂ। ਇਹ ਬੜੀ ਬਿਸਮਾਦ ਖੇਡ ਹੈ। ਸੋ ਸਾਨੂੰ ਸਾਡੀ ਸੇਵਾ ਤੋਂ, ਤਪੱਸਿਆ ਤੋਂ ਖੁਸ਼ ਹੋ ਕੇ ਪ੍ਰਭੂ ਜੀ ਤੁਸੀਂ ਦਾਤਾਂ ਦਿੱਤੀਆਂ ਹਨ। ਮਹਾਰਾਜ ਸਾਡੀ ਡਿਊਟੀਆਂ ਲਾਈਆਂ, ਸਾਨੂੰ ਸ਼ਕਤੀਆਂ ਦਿੱਤੀਆਂ, ਸਭ ਦਾ ਭਲਾ ਕਰਦੇ ਹਾਂ। ਅੰਨ ਦੇਵਤਾ, ਅੰਨ ਕਹਿੰਦਾ ਮਹਾਰਾਜ ਕਦੀ ਸਰਵਲੋਕ ਪ੍ਰਕਾਸ਼ ਵਿੱਚ ਸਾਧ ਸੰਗਤ ਜੀ ਇਹਨਾਂ ਸਾਰਿਆਂ ਦੇਵਤਿਆਂ ਦੇ ਬਚਨ ਸੁਣਨ ਵਾਲੇ ਹੈ। ਕਲਗੀਧਰ ਪਾਤਸ਼ਾਹ ਬੜੇ ਡੂੰਘੇ ਗਏ ਆ ਧਿਆਨ ਦੇ ਵਿੱਚ। ਮਹਾਰਾਜ ਕਹਿੰਦੇ, ਅੰਨ ਦੇਵਤਾ ਕਹਿੰਦਾ, ਹੇ ਵਾਹਿਗੁਰੂ, ਮੇਰਾ ਅੰਨਪੁਣਾ ਤੁਹਾਡੀ ਕਿਰਪਾ ਕਰਕੇ ਹੈ। ਜੇ ਮੇਰੇ ਵਿੱਚ ਲੋਕਾਂ ਦਾ ਪੇਟ ਭਰਨ ਦੀ ਸ਼ਕਤੀ ਹੈ ਤਾਂ ਮੇਰੀ ਨਹੀਂ ਹੈ, ਉਹ ਤੁਹਾਡੀ ਹੈ। ਜਦੋਂ ਕੋਈ ਬੁਰਕੀ ਅੰਨ ਦੀ ਖਾਂਦਾ ਬੰਦਾ ਤਾਂ ਉਹਦੇ ਪੇਟ ਵਿੱਚ ਜਾਂਦਿਆਂ ਸਾਰ ਉਹਨੂੰ ਉਹਦੀ ਭੁੱਖ ਨੂੰ ਮਿਟਾਉਂਦੀ ਹੈ ਨਾ। ਇਹ ਵਿਸਮਾਦ ਭੁੱਖ, ਵਿਸਮਾਦ ਭੋਗ ਵਾਹਿਗੁਰੂ ਦੀ ਖੇਡ ਹੈ, ਬੜੀ ਅਸਚਰਜ ਖੇਡ ਹੈ। ਇਹ ਸਭ ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਨਾਲ ਅਸੀਂ ਆਪਣੀ ਆਪਣੀ ਡਿਊਟੀ ਕਰਦੇ ਹਾਂ। ਹਮ ਕਹੁ ਮਾਨ ਲੱਗੇ ਬਲ ਦੇਤੇ, ਜਦੋਂ ਅਸੀਂ ਲੋਕਾਂ ਦਾ ਭਲਾ ਕਰਦੇ ਹਾਂ। ਦੇਵਤੇ ਇੰਦਰ ਦੇਵਤਾ ਮੀਂਹ ਪਾਉਂਦਾ ਹੈ, ਸੂਰਜ ਦੇਵਤਾ ਪ੍ਰਕਾਸ਼ ਦਿੰਦਾ ਹੈ, ਧੁੱਪ ਦਿੰਦਾ ਹੈ, ਸ਼ਕਤੀ ਦਿੰਦਾ ਹੈ, ਚੰਦਰਮਾ ਆਪਣੀ ਸ਼ਕਤੀ ਦਾ ਹੀ ਸੇਵਾ ਕਰਦਾ ਹੈ, ਸਾਰੇ ਇਹ ਦੇਵਤੇ ਅਤੇ ਲੋਕ ਕਹਿੰਦੇ ਵੀ ਸਾਨੂੰ ਇਹਨਾਂ ਦੇਵਤਿਆਂ ਤੋਂ ਸੁੱਖ ਮਿਲਦਾ, ਆਪਾਂ ਵੀ ਇਹਨਾਂ ਨੂੰ ਕੁਝ ਦੇਈਏ, ਕਿਉਂਕਿ ਲੈਣ ਦੇਣ ਬਰਾਬਰ ਚੱਲਦਾ ਸਾਧ ਸੰਗਤ ਜੀ। ਜੇ ਕਹੀਏ ਵੀ ਇਕੱਲਾ ਇੱਕ ਬੰਦਾ ਦੇਈ ਜਾਵੇ, ਉਹ ਕਹਿੰਦਾ ਵੀ ਅਗਲੇ ਪਾਸਿਓਂ ਤਾਂ ਕੋਈ ਫਤਿਹ ਬਣਾਉਂਦਾ ਹੀ ਨਹੀਂ, ਅਤੇ ਫਿਰ ਗੱਲ ਨਹੀਂ ਬਣਦੀ। ਉਹ ਕਹਿੰਦੇ ਦੋਵੇਂ ਪਾਸਿਓਂ ਲੈਣ ਦੇਣ ਚੱਲਦਾ, ਦੇਵਤਿਆਂ ਤੋਂ ਲਈ ਜਾਂਦੇ, ਜੇ ਦੇਵਤਿਆਂ ਨੂੰ ਕੁਝ ਦਈਏ ਨਾ, ਫਿਰ ਦੇਵਤਿਆਂ ਨੂੰ ਦੇਣਾ ਕੀ ਹੈ? ਦੇਣਾ ਆਪਣੀ ਸ਼ਰਧਾ ਅਤੇ ਪਿਆਰ ਹੈ। ਸ਼ਰਧਾ ਦੇ ਨਾਲ ਕੋਈ ਫੁੱਲ ਤੋੜ ਕੇ ਭੇਟਾ ਕਰਦਾ, ਕੋਈ ਜਲਾਂਜਲੀ ਦਿੰਦਾ, ਕੋਈ ਆਹੂਤੀ ਦਿੰਦਾ। ਰਿਸ਼ੀਆਂ ਮੁਨੀਆਂ ਨੇ ਮਰਜ਼ਾਦਾ ਬੰਨ੍ਹੀ ਹੋਈ ਹੈ ਹਜ਼ਾਰਾਂ ਸਾਲ ਤੋਂ ਪੁਰਾਤਨ,
ਤੋ ਦੇਵਤੇ ਕਹਿੰਦੇ ਸਾਨੂੰ ਲੋਕ ਮੰਨਣ ਲੱਗ ਪਏ, ਸਾਡੀ ਸ਼ਕਤੀ ਵੇਖ ਕੇ ਸਾਨੂੰ ਬਲੀਆਂ ਦਿੰਦੇ ਸੀ। ਸੋ ਹਮਾਰੀ ਮਨਤਾ ਜਗ ਸ਼ਾਹੀ, ਸਾਡੀ ਮਾਨਤਾ ਸੰਸਾਰ ਚ ਛਾ ਗਈ, ਸਾਰੇ ਲੋਕ ਸਾਡੀ ਮਾਨਤਾ ਕਰਦੇ। ਕਿਉਂ? ਅਸੀਂ ਲੋਕਾਂ ਨੂੰ ਸੁੱਖ ਦਿੰਦੇ ਹਾਂ, ਐਵੇਂ ਨਹੀਂ ਲੋਕ ਮੰਨਦੇ ਸੂਰਜ ਨੂੰ। ਸੂਰਜ ਲੋਕਾਂ ਨੂੰ ਪ੍ਰਕਾਸ਼ ਦਿੰਦਾ ਤਾਂ ਉਹਨੂੰ ਮੰਨਦੇ ਨੇ, ਜੇ ਧਰਤੀ ਲੋਕਾਂ ਨੂੰ ਚੁੱਕੀ ਫਿਰਦੀ ਤਾਂ ਹੀ ਉਹਨੂੰ ਮਾਤਾ ਕਹਿੰਦੇ ਆ, ਅਤੇ ਜੇ ਆਕਾਸ਼ ਸਾਰਿਆਂ ਦੇ ਸਿਰ ਦੇ ਉੱਤੇ ਛਾਂ ਕਰਦਾ ਹੈ, ਬੱਦਲ ਮੀਂਹ ਪਾਉਂਦਾ ਹੈ, ਇਹ ਸਾਰੇ ਦੇਵਤੇ ਲੋਕ ਇਹਨਾਂ ਦੀ ਫਿਰ ਪੂਜਾ ਕਰਦੇ ਹਨ। ਸਤਿਗੁਰੂ ਜੀ, ਭਾਈ ਬਿਨਾਸ਼ ਕਰ ਤਕੋ ਨਾਹੀ। ਪਰ ਮਹਾਰਾਜ, ਕੈਸਾ ਸਮਾਂ ਆ ਗਿਆ, ਹੁਣ ਸਾਡੀ ਕੋਈ ਪੂਜਾ ਨਹੀਂ ਕਰਦਾ, ਹੁਣ ਸਾਡਾ ਕੋਈ ਡਰ ਨਹੀਂ ਮੰਨਦਾ, ਹੁਣ ਕੋਈ ਸਾਨੂੰ ਸਤਿਕਾਰ ਨਹੀਂ ਦਿੰਦਾ, ਕੋਈ ਬਲੀ ਨਹੀਂ ਦਿੰਦਾ। ਤਪ ਕੋ ਕਰਨ ਦੀਪ ਜਮ ਲਏ, ਇਹਦੀ ਇੱਕੋ ਹੀ ਇਹਦਾ ਇੱਕ ਕਾਰਨ ਹੈ ਵੀ ਜਮ ਨੇ ਜਿਹੜਾ ਹੈ ਨਾ ਤਪ ਕਰਨ ਦਾ ਨੇਮ ਲੈ ਲਿਆ। ਤਪ ਕਰਨ ਦੇ ਲਈ ਜਮਦੂਤ ਛੁੱਟੀ ਚਲਾ ਗਿਆ, ਉਹ ਆਪਣੀ ਡਿਊਟੀ ਨਹੀਂ ਕਰ ਰਿਹਾ, ਲੋਕਾਂ ਨੂੰ ਮਾਰਦਾ ਨਹੀਂ। ਜਿਸ ਦਿਨ ਦਾ ਜਮ ਛੁੱਟੀ ਤੇ ਗਿਆ ਹੈ, ਤਪੱਸਿਆ ਕਰਨ ਗਿਆ ਹੈ, ਲੋਕ ਮਰਨ ਤੇ ਸਭ ਰਹਿ ਗਏ, ਉਸ ਦਿਨ ਤੋਂ ਲੋਕ ਮਰਨੋਂ ਰਹਿ ਗਏ ਨੇ, ਕਿਸੇ ਦੀ ਮੌਤ ਨਹੀਂ ਹੁੰਦੀ, ਕਿਉਂਕਿ ਜਮ ਦੀ ਡਿਊਟੀ ਮਾਰਨ ਦੀ ਹੈ, ਉਹ ਆਪਣੀ ਡਿਊਟੀ ਕਰਦਾ ਨਹੀਂ। ਜੀਵਨ ਤੇ ਪੈ ਤਾਰਤ ਸੋਏ, ਕਿਉਂਕਿ ਲੋਕ ਜਿਹੜੇ ਹਨ ਉਹ ਜਮਾਂ ਤੋਂ ਡਰਦੇ ਹਨ, ਤੇ ਜਮ ਤੋਂ ਡਰ ਕੇ ਦੇਵਤਿਆਂ ਤੋਂ ਡਰਦੇ ਹਨ। ਜੇ ਜਮ ਦਾ ਡਰ ਨਹੀਂ ਤੇ ਦੇਵਤਿਆਂ ਦਾ ਵੀ ਡਰ ਨਹੀਂ ਰਹਿੰਦਾ। ਸਭ ਜੀਵਨ ਅਬ ਤਕ ਤਿਆਗਿਓ ਸੋਏ, ਹੁਣ ਲੋਕਾਂ ਨੇ ਡਰ ਤਿਆਗ ਦਿੱਤਾ ਹੈ, ਹੁਣ ਲੋਕ ਕਹਿੰਦੇ ਬਸ ਕੋਈ ਲੋੜ ਨਹੀਂ ਪੂਜਾ ਪਾਠ ਕਰਨ ਦੀ, ਹੁਣ ਕਿਹੜਾ ਮੌਤ ਆਉਣੀ ਹੈ, ਹੁਣ ਜਮਦੂਤ ਹੀ ਛੁੱਟੀ 'ਤੇ ਚਲਾ ਗਿਆ, ਆਪਣੇ ਘਰ ਕਿਸੇ ਨੇ ਫੇਰਾ ਪਾਉਣਾ ਹੀ ਨਹੀਂ, ਆਪਾਂ ਨੂੰ ਡਰਨ ਦੀ ਕੀ ਲੋੜ ਹੈ, ਆਪਾਂ ਮੌਜਾਂ ਕਰੀਏ, ਹੁਣ ਆਪਾਂ ਅਮਰ ਹੋ ਗਏ ਹਾਂ, ਦੇਵਤਿਆਂ ਦੇ ਆਪਾਂ ਬਰਾਬਰ ਹੋ ਗਏ ਹਾਂ, ਆਪਾਂ ਦੇਵਤਿਆਂ ਦੀ ਪੂਜਾ ਕਿਉਂ ਕਰੀਏ ਜਦੋਂ ਆਪਾਂ ਉਹਨਾਂ ਦੇ ਬਰਾਬਰ। ਹਾਂਜੀ, ਸੁਣ ਦੇਵਨ ਤੇ ਬਾਗ ਦੁਖਾਰੇ, ਇਹ ਦੁੱਖ ਦੀ ਖਬਰ ਜਦੋਂ ਬ੍ਰਹਮਾ ਜੀ ਨੇ ਸੁਣੀ, ਕਮਲਾਸਨ ਤੇ ਸਾਥ ਉਚਾਰੇ, ਤੇ ਬ੍ਰਹਮਾ ਜੀ ਦੇਵਤਿਆਂ ਨੂੰ ਕਹਿਣ ਲੱਗੇ, ਕਰਤਾ ਪੁਰਖ ਅਕਾਲ ਕਿਰਪਾਲ। ਬ੍ਰਹਮਾ ਜੀ ਕਹਿੰਦੇ, ਦੇਖੋ ਭਾਈ ਦੇਵਤਿਓ, ਆਪਣੇ ਆਪ ਨੂੰ ਕਰਤਾ ਨਾ ਮੰਨੋ, ਕਰਤਾ ਤਾਂ ਪਰਮੇਸ਼ਰ ਹੀ ਹੈ, ਕਰਤਾ ਪੁਰਖ ਦਿਆਲ ਅਕਾਲ, ਉਹ ਵਾਹਿਗੁਰੂ ਕਿਰਪਾਲੂ, ਸਭ 'ਤੇ ਕਿਰਪਾ ਕਰਨ ਵਾਲਾ ਕਰਤਾ ਪੁਰਖ ਹੈ, ਉਹ ਜੋ ਕਰ ਰਿਹਾ ਉਹ ਹੋ ਰਿਹਾ ਹੈ। ਤਿਸ ਕੀ ਨੇਤ ਲਖੋ ਇਸ ਢਾਲ, ਉਸ ਕਰਤੇ ਪੁਰਖ ਦੀ ਇਹ ਨੇਤ, ਉਹਦਾ ਹੁਕਮ ਏਦਾਂ ਹੈ, ਉਹਦੀ ਰਜ਼ਾ ਏਦਾਂ ਹੈ। ਕਰਤਾ ਹੈ ਅਕਰਤੀ ਸੋਏ, ਉਹ ਜਿਹੜਾ ਕਰਤਾ ਹੈ ਨਾ ਉਹ ਅਕਰਤੀ ਨੂੰ ਵੀ ਕਰਤਾ ਹੈ, ਆਖੋ ਸ੍ਰੀ ਵਾਹਿਗੁਰੂ, ਜਿਹੜੀ ਨਹੀਂ ਹੋ ਸਕਦੀ ਉਹ ਕਰ ਸਕਦਾ। ਜਲ ਤੇ ਥਲ ਕਰ, ਥਲ ਤੇ ਗੂਆ, ਕੂਪ ਤੇ ਮੇਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ, ਸ਼ੀਆਂ ਬਾਜਾਂ ਚਰਗਾਂ ਕੂਹੀਆਂ ਇਹਨਾਂ ਖਵਾਲੇ, ਘਾਹ ਖਾਣ ਤੇ ਨਾ ਮਾਸ ਖਵਾਲੇ, ਇਹ ਚਰਾ ਇਹ ਰਾਹ ਨਦੀਆਂ ਵਿੱਚ ਟਿੱਬੇ ਦੇ ਖਾਲੇ, ਥਲੀ ਕਰੇ ਅਸਗਾਹ, ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸਵਾਹ। ਵਾਹਿਗੁਰੂ ਦੇ ਰੰਗ ਬੜੇ ਨਿਆਰੇ ਆ, ਉਹ ਸ਼ੇਰਾਂ ਨੂੰ ਘਾਹ ਖਵਾ ਦਿੰਦਾ। ਕੱਲ ਹੀ ਕਿਸੇ ਨੇ ਫੇਸਬੁੱਕ 'ਤੇ ਫੋਟੋ ਪਾਈ ਸੀ, ਬੱਬਰ ਸ਼ੇਰ ਘਾਹ ਖਾ ਰਿਹਾ ਅਤੇ ਗਾਂ ਸਾਧ ਸੰਗਤ ਜੀ ਮਾਸ ਖਾ ਰਹੀ ਹੈ। ਸਮਾਂ ਬਦਲ ਚੁੱਕਾ ਹੈ, ਪਰਮੇਸ਼ੁਰ ਦੇ ਰੰਗਾਂ ਦਾ ਕੋਈ ਪਤਾ ਨਹੀਂ ਕੀ ਕੁਝ ਹੋ ਰਿਹਾ ਇੱਥੇ, ਕੁਛ ਵੀ ਕਰ ਸਕ ਕਰਤਾ ਇਹ ਅਕਰਤੀ ਸੋਚ। ਕਹਿੰਦੇ ਉਹ ਕਰਤਾ ਪੁਰਖ ਉਹ ਕਰਦਾ ਜਿਹੜਾ ਨਹੀਂ ਹੋ ਸਕਦਾ ਉਹ ਕਰਦਾ, ਆਖੋ ਸ੍ਰੀ ਵਾਹਿਗੁਰੂ। ਹਾਂਜੀ, ਕਹਿੰਦੇ ਉਹ ਜਿਵੇਂ ਕਰਦਾ ਨਾ ਉਵੇਂ ਹੋ ਜਾਂਦਾ, ਜਥਾਵਤ ਆਪਣੇ ਆਪਣੇ ਥਾਨ ਪਿਆਨੋ। ਦੇਵਤਿਓ ਤੁਸੀਂ ਹੁਣ ਫਿਕਰ ਨਾ ਛੱਡੋ ਤੇ ਆਪਣੇ ਆਪਣੇ ਥਾਵਾਂ ਤੇ ਜਾ ਕੇ ਆਪਣੀ ਆਪਣੀ ਡਿਊਟੀ ਕਰੋ, ਪਰਮੇਸ਼ੁਰ ਨੂੰ ਕਰਤਾ ਮੰਨ ਕੇ ਕਰੋ, ਆਪ ਕਰਤਾ ਨਾ ਬਣੋ, ਕਿਉਂਕਿ ਜਬ ਇਹ ਜਾਣਾ ਮੈਂ ਕਿਛ ਕਰਤਾ ਤਬਲਾ ਗਰਭ ਜੋਨ ਮੈਂ ਫਿਰਤਾ। ਜਦੋਂ ਬੰਦਾ ਸੋਚਦਾ ਮੈਂ ਕਰਦਾ ਤਾਂ ਬੰਧਨ ਪੈ ਜਾਂਦਾ। ਸੋ ਤੁਸੀਂ ਆਪਣੇ ਆਪ ਨੂੰ ਕਰਤਾ ਨਾ ਬਣੋ ਤੇ ਪਰਮੇਸ਼ੁਰ ਦੇ ਦਰ ਤੇ ਜਾਓ, ਆਪਣੀ ਡਿਊਟੀ ਕਰੋ। ਕਰ ਹੈ ਸੋ ਕ੍ਰਿਤ ਰਿਦੇ ਤੁਮ ਜਾਨੋ, ਪਰਮਾਤਮਾ ਕੋਈ ਭਲਾ ਹੀ ਕਰੇਗਾ, ਜੋ ਕਰੇਗਾ ਨਾ ਚੰਗਾ ਹੀ ਕਰੇਗਾ, ਸਾਡੇ ਬੁਰਾ ਨਹੀਂ ਕਰ ਸਕਦਾ ਉਹ। ਇਸ ਕਰਕੇ ਤੁਸੀਂ ਇਹ ਨਾ ਸੋਚੋ ਇੱਦਾਂ ਕਿਉਂ ਹੋ ਗਿਆ, ਇਹਦੇ ਵਿੱਚ ਵੀ ਕੋਈ ਰਾਜ ਹੋਣਾ, ਉਹਦੀ ਕੋਈ ਮਰਜ਼ੀ ਹੋਣੀ ਹੈ। ਜਿਹੜਾ ਪਰਮੇਸ਼ੁਰ ਨੇ ਜਮਦੂਤ ਨੂੰ ਛੁੱਟੀ 'ਤੇ ਭੇਜਿਆ, ਇਹਦੇ ਵੀ ਕੋਈ ਪਰਮਾਤਮਾ ਨੇ ਭਲਾ ਹੀ ਕਰਨਾ ਹੋਣਾ। ਤੁਸੀਂ ਇਹ ਨਾ ਸੋਚੋ ਵੀ ਬੁਰਾ ਹੋ ਗਿਆ,
ਜੋ ਵੀ ਹੋ ਰਿਹਾ ਠੀਕ ਹੀ ਹੋ ਰਿਹਾ ਹੈ। ਜਬ ਪਰਮੇਸ਼ਵਰੀ ਦੇਵ ਬਖਾਨੇ, ਜਦੋਂ ਪਰਮੇਸ਼ਵਰੀ ਦੇਵ ਯਾਨੀ ਬ੍ਰਹਮਾ ਨੇ ਇਸ ਤਰ੍ਹਾਂ ਦੇਵਤਿਆਂ ਨੂੰ ਸਮਝਾਇਆ, ਗੀਰਬਾਨ ਨੇ ਥਾਨ ਪਿਆ ਨੇ, ਤੇ ਦੇਵਤੇ ਫਿਰ ਆਪਣੀ ਆਪਣੀ ਥਾਵਾਂ ਤੇ ਚਲੇ ਗਏ। ਕਰ ਕਰ ਬੰਦਨ ਪਦ ਅਰਬਿੰਦ, ਬ੍ਰਹਮਾ ਜੀ ਨੂੰ ਮੱਥਾ ਟੇਕ ਟੇਕ ਕੇ ਚਰਨਾਂ ਤੇ ਚਰਨ ਕਮਲਾਂ ਤੇ ਨਮਸਕਾਰਾਂ ਕਰਕੇ ਗਏ। ਪਹੁੰਚੇ ਧਾਰ ਤੇ ਦਇਆਨੰਦ, ਬੜੇ ਆਨੰਦ ਪ੍ਰਸੰਨ ਹੋ ਕੇ ਆਪਣੀਆਂ ਥਾਵਾਂ ਤੇ ਜਾ ਕੇ ਆਪਣੀ ਡਿਊਟੀ ਤੇ ਖਲੋ ਗਏ। ਦੇਵਤੇ ਕੇਤਿਕ ਕਾਲ ਬਿਤਿਓ ਤਪ ਕੀਓ, ਕੁਝ ਸਮਾਂ ਬ੍ਰਹਮਾ ਨੇ ਦੇਵਤਿਆਂ ਨੇ ਤਪ ਕੀਤਾ, ਜਮ ਕੋ ਨੇਮ ਸੰਪੂਰਨ ਭਇਓ, ਤੇ ਜਮ ਦਾ ਵੀ ਤਪ ਪੂਰਾ ਹੋ ਗਿਆ। ਹੁਣ ਤਪ ਕਰਨਾ ਹੁੰਦਾ ਤਾਂ ਉਹ ਟਾਈਮ ਤਾਂ ਹੁੰਦਾ ਹੀ ਹੈ, ਜਿਵੇਂ ਸਾਧ ਸੰਗਤ ਜੀ ਆਪਾਂ ਵੀ ਨਿਤਨੇਮ ਕਰਦੇ ਹਾਂ, ਘੰਟਾ ਸਵਾ ਕਰ ਲੈਂਦੇ ਹਾਂ, ਦੋ ਘੰਟੇ ਕਰ ਲਾਂਗੇ, ਚਾਰ ਘੰਟੇ ਕਰ ਲਾਂਗੇ, ਜਾਂ ਅਖੰਡ ਪਾਠ ਕਰ ਲਾਂਗੇ 48 ਘੰਟੇ 'ਚ ਹੋ ਜਾਏਗਾ, ਜਾਂ ਕੋਈ ਸਪਤਾਹ ਪਾਠ ਕਰਾਂਗੇ 7 ਦਿਨਾਂ 'ਚ ਹੋ ਜਾਏਗਾ, ਕੋਈ ਸਹਿਜ ਪਾਠ ਕਰਾਂਗੇ ਮਹੀਨੇ 'ਚ ਹੋ ਜਾਏਗਾ, ਇੱਕ ਦਿਨ ਤਾਂ ਭੋਗ ਪਵੇਗਾ ਹੀ ਨਾ। ਹਰ ਚੀਜ਼ ਦਾ ਨਿਯਮ ਬਣਿਆ ਹੋਇਆ, ਜੇ ਕੋਈ ਚੀਜ਼ ਸ਼ੁਰੂ ਹੋਈ ਹੈ ਤਾਂ ਉਹਦੀ ਸਮਾਪਤੀ ਵੀ ਹੋਣੀ। ਤੋ ਜਮਦੂਤਾਂ ਦਾ ਜਿੰਨੇ ਦਿਨ ਦਾ ਤਪ ਸੀ ਨਾ, ਉਹ ਪੂਰਾ ਹੋ ਗਿਆ, ਜਮ ਨੇ ਆਪਣਾ ਨੇਮ ਪੂਰਾ ਕਰ ਲਿਆ। ਜਬ ਹੈ ਜਗਤ ਕੀ ਦਿਸ਼ਕੋ ਦੇਖਾ, ਜਦੋਂ ਜਮ ਤਪੱਸਿਆ ਤੋਂ ਉੱਠਿਆ ਤੇ ਉਹਨੇ ਉੱਠ ਕੇ ਬਾਹਰ ਦੁਨੀਆਂ ਵੱਲ ਦੇਖਿਆ, ਪ੍ਰਜਾਪਤੀ ਜਿਸ ਵਿਖੇ ਵਿਸ਼ੇਖਾ, ਤਾਂ ਜਮਦੂਤ ਹੈਰਾਨ ਹੋ ਗਿਆ ਵੀ ਕੀੜਿਆਂ ਤਰ੍ਹਾਂ ਬੰਦੇ ਫਿਰਦੇ, ਥਾਂ ਥਾਂ ਤੇ ਕੁਰਬਲ ਕੁਰਬਲ ਹੁੰਦੀ, ਪ੍ਰਜਾ ਇੰਨੀ ਵੱਧ ਗਈ ਹੈ ਵੀ ਪੜਦਾਦਾ ਵੀ ਬੈਠਾ ਤੇ ਪੜਪੋਤੇ ਦਾ ਗਾਂ ਪੋਤਾ ਜੰਮ ਪਿਆ, ਹੈਂ, ਪੰਜ ਪੰਜ ਪੀੜ੍ਹੀਆਂ ਦੇ ਇੱਕ ਘਰ ਦੇ ਵਿੱਚ ਮੰਜਾ ਨਹੀਂ ਰਿਹਾ, ਇੰਨੇ ਬੰਦੇ ਹੋ ਗਏ ਨੇ। ਕਹਿੰਦੇ ਬੜਾ ਦੁਨੀਆਂ ਹੀ ਦੁਨੀਆਂ, ਦੁਨੀਆਂ ਹੀ ਦੁਨੀਆਂ ਵੇਖੀ ਹੈ। ਜਥਾ ਤਰੀ ਬਹੁ ਭਾਰੀ ਭਾਰ, ਕਹਿੰਦੇ ਜਿਵੇਂ ਕਿਸ਼ਤੀ ਦੇ ਵਿੱਚ ਬੇੜੀ 'ਚ ਬਹੁਤਾ ਭਾਰ ਪਾ ਦਈਏ, ਡਗ ਮਗ ਡੋਲ ਸਕ ਹੈ ਨਾ ਸਹਾਰ, ਤੇ ਉਹ ਕਿਸ਼ਤੀ ਆਪਣੀ ਬਿੱਤ ਤੋਂ ਜ਼ਿਆਦਾ ਭਾਰ ਨਹੀਂ ਸਾਂਭ ਸਕਦੀ ਨਦੀ ਦੇ ਵਿੱਚ। ਛੋਟੀ ਕਿਸ਼ਤੀ ਦੇ ਵਿੱਚ ਜੇ ਆਪਾਂ ਜ਼ਿਆਦਾ ਭਾਰ ਪਾ ਦਈਏ, ਜਾਂ ਮੰਨ ਲਓ ਦੋ ਚਾਰ ਬੰਦਿਆਂ ਨੂੰ ਚੁੱਕਣ ਵਾਲੀ ਕਿਸ਼ਤੀ ਹੋਵੇ ਤੇ ਆਪਾਂ ਉਹਦੇ ਵਿੱਚ 40-50 ਬੰਦੇ ਵਾੜ ਦਈਏ। ਆ ਕਈ ਵਾਰੀ ਹੋਇਆ ਇੱਥੇ ਹਰੀਕੇ ਪੱਤਣ 'ਤੇ, ਉਹ ਮਹਾਂਪੁਰਸ਼ਾਂ ਦਾ ਸਰੀਰ ਛੱਡਣ ਗਏ, 8 ਕੁ ਬੰਦਿਆਂ ਦਾ ਭਾਰ ਚੁੱਕਣ ਵਾਲੀ ਸੀ, 30-35 ਚੜ੍ਹ ਗਏ ਉਹਦੇ ਵਿੱਚ, ਸਾਰੇ ਡੁੱਬ ਗਏ। ਜੇ ਕਿਸ਼ਤੀ ਦੇ ਵਿੱਚ ਓਨਾ ਹੀ ਭਾਰ ਪਾਉਣਾ ਚਾਹੀਦਾ ਨਾ ਜਿੰਨਾ ਚੁੱਕ ਲਵੇ, ਜੇ ਦੁੱਗਣਾ ਚੌਗਣਾ ਪਾ ਦਿਓਗੇ ਤਾਂ ਡਗਮਗ ਡਗਮਗ ਕਰਦੀ ਹੈ ਅਤੇ ਡੋਲ ਜਾਂਦੀ ਹੈ ਅਤੇ ਪਾਣੀ ਦੇ ਵਿੱਚ ਡੁੱਬ ਜਾਂਦੀ ਹੈ। ਇਸੇ ਤਰ੍ਹਾਂ ਧਰਤੀ ਤੇ ਬਹੁਤਾ ਭਾਰ ਪੈ ਗਿਆ, ਇਸ ਪ੍ਰਕਾਰ ਹੋਈ ਸਭ ਧਰਨੀ, ਸਾਰੀ ਧਰਤੀ ਭਾਰ ਨਾਲ ਵਿਆਕੁਲ ਹੋ ਗਈ। ਅਪਰਮਾਨ ਤਰਨੀ ਸਮ ਭਰਨੀ, ਕਹਿੰਦੇ ਜਿਵੇਂ ਕਿਸ਼ਤੀ ਡੋਲਦੀ ਹੈ ਨਾ, ਮਰਿਆਦਾ ਤੋਂ ਰਹਿਤ ਹੋ ਜਾਂਦੀ ਹੈ, ਧਰਤੀ ਵੀ ਏਦਾਂ ਡੋਲਣ ਲੱਗ ਪਈ ਲੋਕਾਂ ਦੇ ਭਾਰ ਨਾਲ। ਪਾਪ ਕਲਾਪਨ ਤੇ ਜਮ ਆਪ, ਕਹਿੰਦੇ ਬਹੁਤ ਜ਼ਿਆਦਾ ਪਾਪ ਧਰਤੀ ਤੇ ਹੋਣ ਲੱਗ ਪਏ। ਜਮ ਨੇ ਵੇਖਿਆ, ਵੇਖਿਓ ਕ੍ਰੋਧ ਕਰ ਭਾ ਪ੍ਰਤਾਪ, ਤੇ ਕਹਿੰਦੇ ਜਮ ਫਿਰ ਗੁੱਸੇ ਚ ਆ ਗਿਆ, ਕ੍ਰੋਧ ਵਿੱਚ ਆ ਕੇ ਉਹਨੇ ਅੱਖਾਂ ਲਾਲ ਕਰਕੇ ਦੁਨੀਆਂ ਵੱਲ ਵੇਖਿਆ। ਰੁਦਰ ਧਿਆਨ ਕਰ ਭਸਮੀ ਹੋਏ, ਉਹਨੇ ਫਿਰ ਰੁਦਰ ਦਾ ਧਿਆਨ ਕੀਤਾ। ਰੁਦਰ ਸ਼ਿਵ ਜੀ ਦਾ ਉਹ ਰੂਪ ਹੈ ਜਿਹੜਾ ਬੜਾ ਭਿਆਨਕ ਰੋਂਦੂ ਜਿਹਾ ਰੂਪ ਹੈ, ਜਦੋਂ ਉਹ ਰੂਪ ਵਿੱਚ ਸ਼ਿਵ ਜੀ ਆਉਂਦਾ ਫਿਰ ਸਾਰੀ ਧਰਤੀ ਦੇ ਉੱਤੇ ਸਾਧ ਸੰਗਤ ਦੀ ਲਾਸ਼ਾਂ ਹੀ ਖਿਲਰ ਜਾਂਦੀਆਂ। ਆਹ ਪਿਛਲੇ 2 ਹੋ ਗਏ ਹੈ, ਰੁਦਰ ਨੇ ਮਾੜੀ ਜਿਹੀ ਚਮਕ ਦਿਖਾਈ ਸੀਗੀ ਵੀ ਸਾਰੀ ਦੁਨੀਆਂ ਪੜ੍ਹਨੇ ਪਾਤੀ ਸੀ। ਇਹ ਜਿਹੜੀ ਸ਼ਕਤੀ ਕਾਲ ਪੁਰਖ ਦੀ ਜਮਦੂਤ ਹੈ ਨਾ, ਇੱਕ ਛੋਟੀ ਸ਼ਕਤੀ ਥੋੜ੍ਹਾ। ਕਹਿੰਦੇ ਜਮਦੂਤ ਨੇ ਤਪ ਕੀਤਾ, ਸ਼ਿਵ ਜੀ ਦਾ ਧਿਆਨ ਕੀਤਾ ਤੇ ਸ਼ਿਵ ਜੀ ਦੇ ਧਿਆਨ ਨਾਲ ਸਭ ਭਸਮੀ ਭੂਤ ਕਰਤੀ ਦੁਨੀਆ। ਅਗਨ ਪ੍ਰਜਵਲਿਤ ਦਗਦ ਪੇ ਕੋਹੇ, ਅੱਗਾਂ ਲੱਗਣ ਲੱਗ ਪਈਆਂ, ਅੱਗਾਂ ਦੇ ਨਾਲ ਦੁਨੀਆ ਸੜ ਕੇ ਮਰ ਗਈ। ਵਾਯੂ ਬਹੀ ਉਡਾਏ ਡਿਗਾਹੇ, ਤੇ ਕਈ ਥਾਵਾਂ ਤੇ ਤੂਫਾਨ ਆਏ, ਬੜੇ ਬੜੇ ਵੱਡੇ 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 ਦਰਖਤ ਜੜ੍ਹਾਂ ਤੋਂ ਪੱਟ ਕੇ ਸੁੱਟ ਦਿੱਤੇ, ਕੋਠੇ ਘਰ ਲੋਕਾਂ ਦੇ ਉਡਾ ਦਿੱਤੇ ਹਵਾ ਤੂਫਾਨ ਵਿੱਚ, ਛੱਤਾਂ ਉੱਡ ਗਈਆਂ, ਕਈ ਉੱਡ ਉੱਡ ਕੇ ਕੰਧਾਂ ਨਾਲ ਵੱਜੇ ਤੇ ਮਰ ਗਏ। ਬੜੀ ਦੁਨੀਆ ਤੂਫਾਨ 'ਚ ਮਾਰਤੀ ਤੇ ਬੜੀ ਦੁਨੀਆ ਜਮ ਨੇ ਕਹਿੰਦੇ ਅੱਗ ਲਾ ਕੇ ਸਾੜ ਦਿੱਤੀ। ਮਰ ਮਰ ਜਮ ਕੇ ਲੋਕ ਸਿਧਾਏ, ਹੁਣ ਲੋਕ ਮਰ ਮਰ ਕੇ ਜਾ ਰਹੇ ਨੇ ਜੰਮਪੁਰੀ ਨੂੰ, ਜਿਹੜੇ ਬੇਫਿਕਰ ਹੋਏ ਬੈਠੇ ਸੀ ਵੀ ਆਪਾਂ ਹੁਣ ਕਿਹੜਾ ਮਰਨਾ, ਹੁਣ ਤੇ ਜਮਦੂਤ ਨੇ ਆਉਣਾ ਹੀ ਨਹੀਂ ਛੁੱਟੀ ਤੋਂ, ਪਰ ਜਮਦੂਤ ਛੁੱਟੀ ਤੋਂ ਵਾਪਸ ਆ ਗਿਆ।
उन्हें आके सफाई करनी शुरू कर दी। कहते कि अगां लगदियां ते किते कहंदे तूफान आउंदे, किते माह मारियां फैल जांदियां, हैजा फैल गया, किते कुछ फैल गया, दुनिया मरन लग पई। पुन दुर भिख परयो दुखदाई, फिर काल पै गया। काल बड़ा दुखदाई है, अन्न दा दाणा नहीं हुंदा, मीह नहीं पैंदा, सुक्की सोका पै गया, सारे पासे अन्न दा दाणा नहीं लभदा, लोग भुखे मरन लगे। इस ते मरे लोक समुदाई, बहुत दुनिया ओहदे नाल मर गई, भुख नाल ही मर गई। अन्न प्राप्त जब हुआ, जदों खाण नूं अन्न नहीं मिलदा, रोटी मिलदी कितों, बचे जो कुछ मरन तिन जोवा, कहंदे जिहड़े बचे सी ओह भी मर गए। देश शोर सोच ले पलाई, लोग भुख तों तंग आ के अपने अपने देश छड के दूजे देशां नूं तुर पए, भी इत्थे ते खाण नूं नहीं मिलदा, कुछ दूजे मुल्क चलीए, उत्थे शायद कोई खाण नूं मिल जावे। भुख बड़ी चंदरी चीज है सत्संग, फरीदा मौतों भुख बुरी, राती सुते खा सवेरे फिर खड़ी। ये भुख जिहड़ी है ना, ये बंदे कोलों ओह काम करा दिंदी जिहड़ा बंदे ने कदी सोचिया भी ना होवे। सो भुख ने लाचार करता, दुनिया बड़ी परेशान होई, लखां लोग भुख नाल ही मर गए। अधिक अन्न की सुध जित पाई, जिथों खबर मिलदी सी भी फलाने मुल्क च रोटी है, फलाने मुल्क च अन्न है, लोग उधर नूं ही तुर पैंदे। जिवें अजकल सात संगत जी अपने, सारी दुनिया कहिंदी है बाबा जी अरदास करो वीजा लग जे, कनेडा चले जाइए। बाबा जी अरदास करो पेपर लाए ने, अमरीका चले जाइए। जिन्हों भी मिलते हैं हुण यही अरदास सुनन नूं मिलदी है भी बाबा जी अरदास कर दिओ चले जाइए। वो ऐसी खेड बन गई उस वेले भी, कहिंदे अपने अपने मुल्कां चों लोग दूजे पासे नूं दौड़ पए, भुख ने मार दिता। कहते फिर तंग आ गए ना पंजाब दे लोग, सतलुज पार कर गए। इत्थे भी इत्थों दी साडे देश दी गल दस रहे ने, कहते सतलुज टप गए, फिर सतलुज टप के गए ब्यासा दे कंडे ते, रावी चंद्र पगा उलंघ गए, फिर रावी भी टप गए, ते फिर अगे चनाब नदी है चंद्र पगा, ओनू भी टप गए। नदी बिदस्ता सिंध बेसाला, ते फिर जेलम नदी जिनू बिदस्ता कहंदे ने, ओ बिदस्ता नू यानी जेलम नू भी टप गए। ते अगे फिर अटक दरिया है सिंध दरिया, ओदे भी पार लंघ गए। तर कर पार परे तिस काला, नदियां जो तर तर के पार लंघदे, भुख ने बड़ी माड़ी चीज है, नदियां जो भी कुछ खाण नू नहीं मिलदा, ते पानी नहीं किते बूंद मिलदी, बहुत हालात माड़े हन। गंधर्व इक जलाल तह पहयो, उधर फिर सिद्ध तो परले पासे एक गंधर्व सीगा जिहदा नाम जलाल सी, जलाल वो गंधर्व सीगा जिहदे नां ते गंधार देश वसिया है, अजकल उहनूं अफगानिस्तान कहिंदे ने, पहला उहदा नाम गंधार देश सीगा। हाँ जी, नगर वसाया सी जलालाबाद, अज भी है जलालपुर सी पहला, जलालपुर नूं फिर कहने जलालाबाद कहन लग पे जदों मुसलमाना दा राज आया है। तां बंदे ते उही सी मुसलमान बन गए, अपने भी जिहड़े पंजाब च सात संगत जी मुसलमान पवीर रहिंदे साडे, ये कोई मुसलमान अरब तों थोड़ा आए ने, इत्थों ही साडे देश दे लोकां ने, किसी ने मुसलमान धर्म अपना लिया, किसी ने हिंदू अपना लिया, किसी ने सिख अपना लिया, जिदा समा आउंदा गया बदलदे गए। कहिंदे उह जिहड़ा सी ना जिहदा नां सी जलाल, उहने जलालपुर नगर वसाया, नाम जलालाबाद कहै अब, अज कल उहनूं जलालाबाद कहिंदे, हुण उहदा नाम शहर दा जलालाबाद है, बड़ा पुराना युग, पुराने युगां दा उहदा नाम जलालपुर है। हांजी, इस तरह ये लोग बेचारे भुख तो तंग आके ना कई कई तरीके नाल इन्हां नूं मार पई। पहला तो कहिंदे जमदूतां ने छुट्टी कीती सी, बड़े खुशी सीगे, जदों जमदूत छुट्टी तो वापस आ गए तो फिर दुखी हो गए, बड़े बीमारियां नाल मर गए, अगां लग के मर गए, लड़ाइयां नाल मर गए, तो कई भुख नाल मर गए। जिहड़े बचे खुचे वो फिर उधर चले गए अफगानिस्तान वाले पासे तुर के भुख दे मारे,
ਜਦੋਂ ਉੱਥੇ ਪਹੁੰਚੇ ਗੰਧਰਵ ਦੇਸ਼ ਦੇ ਵਿੱਚ, ਨਗਰ ਕੰਧਾਰ ਆਦਿ ਦੇ ਜਹਾਂ, ਜਿੱਥੇ ਕਾਬਲ, ਕੰਧਾਰ, ਗਜਨੀ ਵਰਗੇ ਸ਼ਹਿਰ ਹਨ। ਹਾਰ ਪਹਿਲਾਂ ਨਾਮ ਗੰਧਾਰ ਹੈ, ਹੁਣ ਕੰਧਾਰ ਕਹਿੰਦੇ। ਜਿਹੜਾ ਹਿੰਦੁਸਤਾਨ ਦਾ ਪੁਰਾਣਾ ਨਕਸ਼ਾ ਹੈ, ਉਹ ਭਾਈ ਕਾਨ ਸਿੰਘ ਨਾਭਾ ਜੀ ਦੇ ਮਹਾਨ ਕੋਸ਼ ਵਿੱਚ ਵੀ ਛਪਿਆ ਹੋਇਆ। ਉਹਦੇ 'ਚ ਤੁਸੀਂ ਕੀਤਾ ਉੱਥੇ ਗੰਧਰਵ ਦੇਸ਼ ਵਿਖੇ ਤਿਨਕੇਰੀ, ਕਹਿੰਦੇ ਗੰਧਰਵ ਦੇਸ਼ ਦੇ ਵਿੱਚ ਉਹਨਾਂ ਦੀ ਵਧਤ ਭਾਈ ਸੰਤਾਨ ਕਢੇਰੀ, ਉਹਨਾਂ ਦੀ ਸੰਤਾਨ ਵਧਦੀ ਗਈ, ਉਹਨਾਂ ਦੇ ਬੱਚੇ ਹੋਏ, ਗਾਂ ਦੀ ਗਾਂ ਪਰਿਵਾਰ ਫੈਲ ਗਏ। ਜਿਹੜੇ ਇਸ ਦੇਸ਼ 'ਚੋਂ ਗਏ ਸੀ, ਉਹ ਗੰਧਰਵ ਦੇਸ਼ ਦੀ ਕੁਰਸ਼ੇਤਰ ਦੇ ਮੈਦਾਨ ਵਿੱਚ ਹੋਇਆ। ਉਹ ਮਹਾਭਾਰਤ ਦੇ ਯੁੱਧ ਵਿੱਚ ਉਹਨਾਂ ਦੇ ਜਿਹੜੇ ਬੱਚੇ ਸੀਗੇ ਨਾ, ਜਿਹੜੇ ਗੰਧਾਰ ਦੇਸ਼ ਵਾਲਿਆਂ ਦੇ, ਉਹ ਬਹੁਤ ਮਾਰੇ ਗਏ। ਦੁਰਯੋਧਨ ਕੋ ਮਾਤੁਲ ਰਾਜਾ, ਉਹਦਾ ਕਾਰਨ ਕੀ ਬਣਿਆ ਵੀ ਦੁਰਯੋਧਨ ਦਾ ਮਾਮਾ ਸੀ ਸ਼ਕੁਨੀ, ਉਹ ਉੱਥੋਂ ਦਾ ਰਾਜਾ ਸੀਗਾ, ਕਿਉਂਕਿ ਉਹਦੀ ਭੈਣ ਗੰਧਾਰੀ ਜਿਹੜੀ ਸੀ, ਗੰਧਾਰ ਦੀ ਲੜਕੀ ਸੀ, ਗੰਧਾਰ ਦੇਸ਼ ਦੀ, ਉਹ ਦੁਰਯੋਧਨ ਦੇ ਪਿਓ ਨੂੰ, ਉਹਨੇ ਨੂੰ ਵਿਆਹੀ ਸੀ ਧਰਤਰਾਸ਼ਟਰ ਨੂੰ, ਅਤੇ ਉਹਨੇ ਆਪਣੀ ਅੱਖਾਂ 'ਤੇ ਪੱਟੀ ਬੰਨ ਲਈ ਸੀ ਵੀ ਮੇਰਾ ਪਤੀ ਅੰਨਾ ਅਤੇ ਮੈਂ ਵੀ ਆਪਣੀ ਅੱਖਾਂ ਨਾਲ ਦੇਖਣਾ ਨਹੀਂ। ਉਹ ਗੰਧਾਰ ਦੀ ਸੀ ਗੰਧਾਰੀ, ਆਪਣੇ ਭਰਾ ਨੂੰ ਨਾਲ ਹੀ ਲੈ ਕੇ ਆ ਗਈ। ਉਹਦਾ ਭਰਾ ਸੀ ਸ਼ਕੁਨੀ, ਉਹ ਵੀ ਇੱਥੇ ਆ ਗਿਆ। ਜਿੰਨੇ ਪੁਆੜੇ ਪਾਏ ਸ਼ਕੁਨੀ ਨੇ ਪਾਏ, ਸ਼ੈਤਾਨ ਸੀ ਬੜਾ, ਜਵਾਰੀ ਬੜਾ ਤਗੜਾ ਸੀ, ਸ਼ਤਰੰਜ ਦਾ ਚੌਪੜ ਦਾ ਖਿਡਾਰੀ ਬੜਾ ਤਗੜਾ ਸੀਗਾ। ਉਹਨੇ ਕੌਰਵਾਂ ਨੂੰ ਜਿਤਾਇਆ ਸੀ ਜੂਏ ਵਿੱਚ, ਅਤੇ ਪਾਂਡਵਾਂ ਨੂੰ ਹਰਾਇਆ ਸੀ। ਦੁਰਯੋਧਨ ਤਾਂ ਇੰਨਾ ਸਿਆਣਾ ਨਹੀਂ ਸੀ, ਉਹਨੂੰ ਤਾਂ ਯੁਧਿਸ਼ਟਰ ਨੇ ਮਿੰਟ 'ਚ ਹਰਾ ਦੇਣਾ ਸੀ, ਪਰ ਉਹਨੇ ਆਪ ਚਲਾਕੀ ਕੀਤੀ, ਕਹਿੰਦਾ ਮੇਰਾ ਮਾਮਾ ਮੇਰੇ ਵੱਲੋਂ ਖੇਡੇਗਾ, ਅਤੇ ਉਹ ਫਿਰ ਜਦੋਂ ਪਾਸੇ ਸੁੱਟਦਾ ਸੀ ਉਹਨੂੰ ਹਰਾ ਦਿੰਦਾ ਸੀ। ਕਹਿੰਦੇ ਗੰਧਾਰ ਦਾ ਜਿਹੜਾ ਸੀ ਰਾਜਾ ਸ਼ਕੁਨੀ ਪਠਾਨ ਬਿੱਲੀਆਂ ਅੱਖਾਂ ਵਾਲਾ, ਉਹ ਆ ਗਿਆ। ਸ਼ਕੁਨੀ ਨਾਮ ਵਧਾਏ ਸਮਾਜਾ, ਉਹਦਾ ਨਾਂ ਸੀ ਸ਼ਕੁਨੀ, ਬੜਾ ਉਹਦਾ ਸਮਾਜ ਸੀ, ਰਾਜਾ ਸੀ ਉਸ ਦੇਸ਼ ਦਾ, ਅਫਗਾਨਿਸਤਾਨ ਦਾ ਉਹ ਰਾਜਾ ਸੀਗਾ। ਉੱਥੋਂ ਚੱਲ ਕੇ ਇੱਥੇ ਆ ਕੇ ਰਹਿੰਦਾ ਸੀ। ਕਈ ਵਾਰੀ ਇੱਥੋਂ ਦੇ ਲੋਕ ਜਿਹੜੇ ਸੀ ਬਿਦਲ ਵਰਗੇ, ਉਹ ਕਹਿੰਦੇ ਸੀ ਵੀ ਤੂੰ ਇੱਥੇ ਕਰਦਾ ਕੀ ਹੈ। ਭੀਸ਼ਮ ਪਿਤਾਮਾ ਵੀ ਕਹਿੰਦਾ ਸੀ ਵੀ ਤੂੰ ਇੱਥੇ ਕੀ ਕਰਦਾ, ਤੂੰ ਆਪਣੇ ਰਾਜ ਵਿੱਚ ਜਾ। ਪਰ ਉਹ ਬੇਈਮਾਨ ਸੀ, ਉਹ ਚਾਹੁੰਦਾ ਸੀ ਵੀ ਮੈਂ ਇਹਨਾਂ ਦਾ ਖਾਤਮਾ ਕਰਵਾਉਣਾ ਹੈ, ਇਹਨਾਂ ਨੂੰ ਮਰਵਾਉਣਾ, ਇਹਨਾਂ ਨੇ ਮੇਰੀ ਭੈਣ ਦੀ ਜ਼ਿੰਦਗੀ ਖਰਾਬ ਕੀਤੀ, ਅੰਨੇ ਨੂੰ ਵਿਆਹ ਕੇ ਮੈਂ ਇਹਨਾਂ ਨੂੰ ਖਤਮ ਕਰਾਉਣਾ। ਅੰਦਰੋਂ ਉਹਦੀ ਇਹ ਸਕੀਮ ਸੀਗੀ। ਤਾਂ ਉਹ ਜਿਹੜਾ ਸੀ ਸ਼ਕੁਨੀ, ਉੱਥੋਂ ਆਪਣੇ ਨਾਲ ਗੰਧਾਰ ਦੀ ਫੌਜ ਵੀ ਲਿਆਇਆ ਸੀ, ਬੜੀ ਹਜ਼ਾਰਾਂ ਲੱਖਾਂ ਬੰਦੇ ਉਹਦੇ ਨਾਲ ਆਏ ਹੋਏ ਸਨ ਅਫਗਾਨਿਸਤਾਨ ਤੋਂ ਮਹਾਂਭਾਰਤ ਦੇ ਜੰਗ ਵਿੱਚ। ਉਹਨੇ ਅਫਗਾਨਿਸਤਾਨ ਤੋਂ ਕਈ ਹਜ਼ਾਰਾਂ ਲੱਖਾਂ ਫੌਜ ਲਿਆਂਦੀ, ਕਿਉਂਕਿ ਸਾਧ ਸੰਗਤ ਜੀ 18 ਖੂਣੀ ਆ ਫੌਜ ਗਰਕ ਹੋਈ ਹੈ ਇੱਥੇ, ਇੱਕ ਖੂਣੀ 13 ਲੱਖ ਤੋਂ ਉੱਤੇ ਹੁੰਦੀ ਹੈ, ਅਤੇ 13 ਨੂੰ 18 ਨਾਲ ਗੁਣਾ ਕਰ ਲਓ, 3 ਕਰੋੜ ਦੇ ਨੇੜੇ ਪੈ ਜਾਂਦੇ ਜਾ ਕੇ ਬੰਦੇ। ਇੰਨੇ ਦੁਨੀਆ ਉੱਥੇ ਮਰੀ ਸੀ ਜੰਗ ਵਿੱਚ। ਉਹ ਕਹਿੰਦੇ ਜਾਓ ਲੈ ਕੇ ਆਓ ਆਪਣੀਆਂ ਆਪਣੀਆਂ ਫੌਜਾਂ। ਸ਼ਕੁਨੀ ਆਪਣੀ ਫੌਜ ਵੀ ਲੈ ਆਇਆ, ਅਤੇ ਉਹਦੇ ਨਾਲ ਬੜੀ ਫੌਜ ਆ ਕੇ ਉਹਨੇ ਮਰਵਾ ਦਿੱਤੀ ਆਪਣੀ ਫੌਜ, ਅਤੇ ਆਪ ਵੀ ਮਾਰਿਆ ਗਿਆ। ਹਾਂਜੀ, ਅਰਜਨ ਖਰ ਤੀਰਨ ਸੋ ਕਾਏ, ਮਹਾਬਲੀ ਅਰਜਨ ਦੇ ਤਿੱਖੇ ਤੀਰਾਂ ਨਾਲ ਅਫਗਾਨਿਸਤਾਨ ਦੇ ਗੰਧਾਰ ਦੇਸ਼ ਦੇ ਸੂਰਮਿਆਂ ਦੀਆਂ ਛਾਤੀਆਂ ਛਾਨਣੀ ਕਰ ਦਿੱਤੀਆਂ। ਕਹਿੰਦੇ ਕੁਦਰਤ ਨੇ ਮਾਰ ਦਿੱਤੇ, ਫਿਰ ਥੋੜੇ ਰਹਿ ਗਏ, ਉਹਨਾਂ ਨੇ ਫਿਰ ਜਦੋਂ ਥੋੜੇ ਰਹਿ ਗਏ ਨਾ, ਬਹੁਤੇ ਬੰਦੇ ਮਾਰੇ ਗਏ, ਥੋੜੇ ਰਹਿ ਗਏ, ਉਹਨਾਂ ਵਿਚਾਰੇ ਨੂੰ ਸੱਜਿਆ ਹੀ ਨਹੀਂ ਵੀ ਕੀ ਕਰੀਏ ਕੀ ਨਾ ਕਰੀਏ। ਉਹਨਾਂ ਨੂੰ ਪੁੱਠਾ ਮਾਰਗ ਜਿਹੜਾ ਕਿਸੇ ਨੇ ਦੱਸ ਦਿੱਤਾ, ਜਿਸ ਘਰ 'ਚ ਵੱਡੇ ਮਰ ਜਾਣ, ਛੋਟੇ ਨਿਆਣੇ ਰਹਿ ਜਾਣ, ਅਤੇ ਜਿਹੜੇ ਸ਼ਰੀਕ ਹੁੰਦੇ ਆ ਨਾ, ਉਹਨਾਂ ਨੂੰ ਨਿਆਣੇ ਨੂੰ ਨਸ਼ੇ ਲਾ ਦਿੰਦੇ ਆ, ਉਹਨਾਂ ਨੂੰ ਪੁੱਠੇ ਪਾਸੇ ਲਾ ਦਿੰਦੇ ਆ, ਇਹਨਾਂ ਦੀ ਜ਼ਮੀਨ ਉੱਜੜ ਜਾਏ, ਇਹਨਾਂ ਦਾ ਘਰ ਬਰਬਾਦ ਹੋ ਜਾਏ। ਇੱਦਾਂ ਹੋ ਗਿਆ। ਫਿਰ ਉਹ ਵਿਚਾਰੇ ਜਿਹੜੇ ਗੰਧਾਰ 'ਚ ਰਹਿ ਗਏ ਨਾ, ਥੋੜ੍ਹੇ ਜਿਹੇ ਸ਼ਕੁਨੀ ਤੋਂ ਬਾਅਦ ਬਹੁਤੇ ਮਾਰੇ ਗਏ, ਥੋੜ੍ਹੇ ਰਹਿ ਗਏ, ਉਹਨਾਂ ਨੇ ਹੋਰ ਰਸਤਾ ਅਪਣਾ ਲਿਆ। ਚਾਰ ਵਰਨ ਕੋ ਭੇਦ ਮਿਟਾਇਓ, ਉਹਨਾਂ ਨੇ ਚਾਰ ਵਰਨਾਂ ਦਾ ਜਿਹੜਾ ਭੇਦ ਸੀ ਨਾ, ਉਹ ਮਿਟਾ ਦਿੱਤਾ। ਬਾਹਮਣ, ਖੱਤਰੀ, ਵੈਸ, ਸ਼ੂਦਰ ਦੀ ਮਰਿਆਦਾ ਬੰਦ ਕਰਤੀ। ਬਾਹਮਣਾਂ ਦੀ ਕੁੜੀਆਂ ਸ਼ੂਦਰਾਂ ਨੇ ਵਿਆਹ ਲਈਆਂ, ਸ਼ੂਦਰਾਂ ਦੀਆਂ ਬਾਹਮਣਾਂ ਨੇ ਵਿਆਹ ਲਈਆਂ, ਖੱਤਰੀਆਂ ਦੀਆਂ ਵੈਸ਼ਾਂ ਨੇ ਵਿਆਹ ਲਈਆਂ, ਵੈਸ਼ਾਂ ਦੀਆਂ ਬਾਹਮਣਾਂ ਨੇ ਵਿਆਹ ਲਈਆਂ, ਬਾਹਮਣਾਂ ਦੇ ਮੁੰਡੇ ਖਤਰਿਆਣੀਆਂ ਦੇ ਨਾਲ ਵਿਆਹ ਕਰਾਉਣ ਲੱਗ ਪਏ।
ਇੱਦਾਂ ਉਹਨਾਂ ਦਾ ਨਾ ਜਿਹੜਾ ਜਾਤ ਪਾਤ ਦਾ ਮਰਜ਼ਾਦਾ ਸੀ ਨਾ ਬਣੀ ਹੋਈ ਉਹ ਖਤਮ ਹੋ ਗਈ। ਹਾਂਜੀ ਇੱਕ ਮੇਕ ਹੋਇਆ ਭੋਜਨ ਖਾਇਓ ਤੇ ਇੱਕ ਮੇਕ ਹੋ ਗਏ ਰੋਟੀ ਖਾਣ ਲੱਗ ਪਏ ਇਕੱਠੀ। ਧਰਮ ਕਰਮ ਭੁੱਲ ਗਿਆ, ਆਪਣੀ ਮਰਜ਼ਾਦਾ ਆਪਣੀ ਸਭਿਅਤਾ ਭੁੱਲ ਗਈ, ਆਪਸ ਵਿੱਚ ਸੰਬੰਧ ਬਣਾਏ, ਆਪਸ ਵਿੱਚ ਸੰਬੰਧੀ ਬਣ ਗਏ, ਰਿਸ਼ਤੇਦਾਰ ਬਣ ਗਏ, ਕੁੜੀਆਂ ਮੁੰਡੇ ਆਪਸ ਵਿੱਚ ਵਿਆਹਣ ਲੱਗ ਪਏ। ਭਾਵ ਜਿਹੜੀ ਜਾਤ ਪਾਤ ਦੀ ਮਰਿਆਦਾ ਵਰਣ ਦੀ ਸੀ ਬਣਾਈ ਹੋਈ ਰਿਸ਼ੀਆਂ ਮੁਨੀਆਂ ਨੇ ਉਹ ਛੱਡ ਦਿੱਤੀ, ਸ਼ੰਕਰ ਵਰਣ ਹੋ ਗਏ। ਬਾਣੀ ਵਿੱਚ ਮਹਾਰਾਜ ਨੇ ਸ਼ੰਕਰ ਵਰਣ ਦਾ ਦਸਵੇਂ 'ਚ ਵੀ ਜ਼ਿਕਰ ਕੀਤਾ, ਆਦਿ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਕੀਤਾ। ਗੁਰੂ ਗ੍ਰੰਥ ਸਾਹਿਬ ਪਹਿਲੇ ਪਾਤਸ਼ਾਹ ਬਚਨ ਕਹਿੰਦੇ ਨੇ, ਖੱਤਰੀਆਂ ਤਾਂ ਧਰਮ ਛੋਡਿਆ ਮਲੇਸ਼ ਭਾਖਿਆ ਗਹੀ। ਸ੍ਰਿਸ਼ਟ ਸਭ ਇੱਕ ਵਰਣ ਹੋਈ, ਕੋਈ ਸਾਰੇ ਇੱਕੋ ਹੀ ਬਣ ਗਏ, ਇੱਕੋ ਹੀ ਬਰਾਦਰੀ ਬਣ ਗਈ ਸਾਰਿਆਂ ਦੀ। ਅਤੇ ਜਦੋਂ ਹੁਣ ਵੱਖਰੀ ਵੱਖਰੀ ਬਰਾਦਰੀ ਹੁੰਦੀ ਹੈ ਨਾ, ਵੱਖਰੀ ਵੱਖਰੀ ਉਹਨਾਂ ਦੀ ਮਰਿਆਦਾ ਹੁੰਦੀ, ਉਹਨਾਂ ਨੂੰ ਆਪਣੀ ਮਰਿਆਦਾ ਦਾ ਖਿਆਲ ਹੁੰਦਾ ਵੀ ਸਾਡੀ ਮਰਿਆਦਾ ਸਾਂਭ ਕੇ ਰੱਖਣੀ ਹੈ। ਜਦੋਂ ਦੂਜਿਆਂ 'ਚ ਰਲ ਜੇ ਆਪਣੀ ਵੀ ਸਾਂਭਣ ਦਾ ਕੋਈ ਫਿਕਰ ਨਹੀਂ ਰਹਿੰਦਾ, ਦੂਜੇ ਨੂੰ ਆਪਣੀ ਦਾ ਨਹੀਂ ਫਿਕਰ ਰਹਿੰਦਾ, ਫਿਰ ਮਰਿਆਦਾ ਖਤਮ ਹੋ ਜਾਂਦੀ ਹੈ। ਇੱਦਾਂ ਸ਼ੰਕਰ ਵਰਣ ਹੋ ਗਏ ਸਾਰੇ। ਹਾਂਜੀ ਪੁੱਤਰ ਸੁਦਾ ਕੇ ਵਿਆਹ ਰਚਾਏ, ਆਪਸ ਵਿੱਚ ਆਪਣੇ ਮੁੰਡੇ ਕੁੜੀਆਂ ਇੱਕ ਦੂਜੀ ਨੂੰ ਵਿਆਹਣ ਲੱਗ ਪਏ, ਜਾਤ ਪਾਤ ਛੱਡ ਦਿੱਤੀ, ਦਿਲ ਕੇ ਸੰਤਤ ਪੁੱਲ ਵੱਧ ਗਈ। ਅੱਗੋਂ ਫਿਰ ਉਹਨਾਂ ਦੀ ਸ਼ੰਕਰ ਵਰਣ ਔਲਾਦ ਜ਼ਿਆਦਾ ਹੋ ਗਈ। ਉਹ ਜਦੋਂ ਸਾਰੇ ਇੱਕ ਪਾਸੇ ਤੁਰ ਪਏ, ਉੱਦਾਂ ਦੇ ਹੋ ਗਏ ਸਾਰੇ, ਖਿਚੜੀ ਬਣ ਗਈ ਕਿ ਜਿਹਨੇ ਆਪਾਂ ਇੱਕ ਜਾਤ ਦੇ ਬੰਦੇ ਦਾ ਇੱਕ ਜਾਤ ਦੇ ਨਾਲ ਵਿਆਹ ਹੁੰਦਾ, ਉੱਦਾਂ ਦੇ ਬੱਚੇ ਪੈਦਾ ਹੁੰਦੇ ਆ। ਅਤੇ ਜਦੋਂ ਕਿਸੇ ਕੋਈ ਪਠਾਣੀ ਲੈ ਆਵੇ, ਕੋਈ ਬਿਹਾਰ ਦੀ ਲੈ ਆਵੇ, ਉਹਦੇ 'ਚੋਂ ਜਿਹੜੇ ਨਿਆਣੇ ਜੰਮਣਗੇ ਉਹ ਕਿੱਦਾਂ ਦੇ ਹੋਣਗੇ। ਇਸੇ ਕਰਕੇ ਪੁਰਾਤਨ ਸਿੰਘ ਕਹਿੰਦੇ ਹੁੰਦੇ ਸੀ ਨਾ ਵੀ ਮੁਸਲਮਾਨੀ ਨਾਲ ਵਿਆਹ ਨਹੀਂ ਕਰਾਉਣਾ। ਉਹ ਕਹਿੰਦੇ ਕਿਉਂ ਨਹੀਂ ਕਰਾਉਣਾ? ਉਹ ਕਹਿੰਦੇ ਭਾਵੇਂ ਅੰਮ੍ਰਿਤ ਵੀ ਛੱਕ ਲਏਗੀ, ਸਿੰਘਣੀ ਵੀ ਬਣ ਜਾਏਗੀ, ਜਦੋਂ ਬੱਚਾ ਹੋਏਗਾ ਉਹਨੂੰ ਦੱਸੇਗੀ ਤੇਰਾ ਨਾਨਾ ਅਬਦੁੱਲਾ, ਤੇਰਾ ਮਾਮੂ ਰਹੀਮੂ, ਉਹਦਾ ਅੱਧਾ ਧਿਆਨ ਉੱਧਰ ਜਾਏਗਾ। ਉਹ ਇਸ ਕਰਕੇ ਉਹ ਮਰਿਆਦਾ ਰੱਖਦੇ ਸੀ ਵੀ ਆਪਣੇ ਪਰਿਵਾਰ ਵਿੱਚ ਹੀ ਵਿਆਹ ਕਰੋ, ਇੱਧਰ ਉੱਧਰ ਨਾ ਕਰੋ, ਤਾਂ ਕਿ ਆਪਣੇ ਖਾਨਦਾਨ ਦੀ ਮਰਿਆਦਾ ਬਚੀ ਰਹਿੰਦੀ ਹੈ। ਉੱਥੇ ਮਰਿਆਦਾ ਖਤਮ ਹੋ ਗਈ ਹੌਲੇ ਹੌਲੇ, ਸਕਲ ਰੀਤ ਮਰਿਆਦਾ ਹਈ, ਸਭ ਤਰ੍ਹਾਂ ਦੀ ਮਰਿਆਦਾ ਖਤਮ ਹੋ ਗਈ, ਮਰਿਆਦਾ ਨਸ਼ਟ ਹੋ ਗਈ। ਸ਼ੰਕਰ ਵਰਣ ਪਰਜਾ ਸਭ ਭਈ, ਇੱਕ ਗਿਆਤ ਕੋ ਰਹਾ ਨਾ ਕੋਈ। ਦਸਮ ਪਾਤਸ਼ਾਹ ਨੇ ਦਸਮ ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖਿਆ, ਕਹਿੰਦੇ ਇੱਕ ਤਰ੍ਹਾਂ ਦੇ ਹੋ ਗਏ ਸਾਰੇ, ਮਰਿਆਦਾ ਖਤਮ ਹੋ ਗਈ। ਤੇ ਆਪਣੇ ਆਪਣੇ ਵਿਹਾਰ ਕਰਨ ਲੱਗ ਪਏ, ਯਾਨੀ ਬਾਹਮਣ ਜਿਹੜੇ ਨੇ ਉਹ ਸ਼ੂਦਰਾਂ ਵਾਲੇ ਕੰਮ ਕਰਨ ਲੱਗ ਪਏ, ਸ਼ੂਦਰ ਜਿਹੜੇ ਨੇ ਉਹ ਖੱਤਰੀਆਂ ਵਾਲੇ ਕਰਨ ਲੱਗ ਪਏ, ਖੱਤਰੀ ਜਿਹੜੇ ਨੇ ਉਹ ਵੈਸ਼ਾਂ ਵਾਲੇ ਕਰਨ ਲੱਗ ਪਏ, ਵੈਸ਼ ਜਿਹੜੇ ਨੇ ਉਹ ਬਾਹਮਣਾਂ ਵਾਲੇ ਕਰਨ ਲੱਗ ਪਏ। ਇੱਦਾਂ ਹੋ ਗਿਆ ਕੰਮ ਸਾਰਾ ਹੀ, ਮਰਿਆਦਾ ਖਤਮ ਹੋ ਗਈ। ਸ਼ੰਕਰ ਵਰਣ ਇਸ ਬਿਦ ਭਇਓ, ਇਸ ਤਰ੍ਹਾਂ ਸਾਰੇ ਪਾਸੇ ਸ਼ੰਕਰ ਵਰਣ ਹੋ ਗਏ। ਤੋ ਹੁਣ ਸ਼ੰਕਰ ਵਰਣ ਦੀ ਅੱਗੇ ਚੱਲ ਕੇ ਦੁਰਗਦਸ਼ਾ ਕੀ ਹੋਈ ਅਫਗਾਨਿਸਤਾਨ ਦੇ ਵਿੱਚ, ਉਹ ਵੀ ਮਹਾਰਾਜ ਦੱਸਣਗੇ ਕਲਗੀਧਰ ਪਾਤਸ਼ਾਹ। ਉਹ ਅਗਲਾ ਪ੍ਰਕਰਣ ਹੈ, ਇੱਥੇ ਹੀ ਸਮਾਪਤੀ ਕਰੀਏ। ਹੇ ਗੋਬਿੰਦ, ਹੇ ਗੋਪਾਲ, ਦਿਆਲ ਪੁਰਾਣ ਨਾਥ ਅਨਾਥ ਸਖੇ ਦੀਪ, ਹੇ ਸਮਰੱਥ ਅਗੰਮ ਪੂਰਨ, ਅੰਧਕੂਪ ਮਹਾਪਿਆਰ, ਆਏ ਪ੍ਰਭ ਸਰਣਾਗਤੀ, ਕਿਰਪਾ ਨਿਤ ਦਇਆਲ, ਏਕ ਅੱਖਰ ਹਰ ਮਨ ਬਸਤ, ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵਦੇ ਗੁਰੂ।